ਬਜਵੰਦਨ ਸਿਮਰੋ ਅੰਗਦ ਦੋਖ ਨਿਕੰਦਨ ਅਮਰਦਾਸ ਗੁਰ ਹਿਰਦੈ ਧਿਆਵੋ ਹਿਰਦੈ ਧਿਆਵੋ ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ ਸ਼੍ਰੀ ਅਰਜਨ ਬਿਘਨਨ ਕੇ ਨਾਸ਼ਕ ਬਿਘਨਨ ਕੇ ਨਾਸ਼ਕ ਸ਼੍ਰੀ ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ ਸ਼੍ਰੀ ਹਰਿ ਰਾਏ ਨਮੋ ਕਰ ਜੋਰੀ ਨਮੋ ਕਰ ਜੋਰੀ ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋਰੀ ਗੁਰੂ ਤੇਗ ਬਹਾਦੁਰ ਪਰਮ ਕਿਰਪਾਲਾ ਪਰਮ ਕਿਰਪਾਲਾ ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ ਤਰੋ ਤਰਾ ਪਰ ਪੁੰਨ ਪੁੰਨ ਸੀਸਾ ਪੁੰਨ ਪੁੰਨ ਸੀਸਾ ਬੰਦ ਹੋ ਬਾਰ ਬਾਰ ਜਗਦੀਸ਼ ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਬੈਰਾਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ ਏਕ ਓਂਕਾਰਾ ਸਤਿਗੁਰੂ ਤੇਹੇ ਪ੍ਰਸਾਦ ਸਚ ਹੋਏ ਵਾਹਿਗੁਰੂ ਜੀ ਕੀ ਫਤਿਹ ਬਿਘਨ ਬਿਨਾਸ਼ਨ ਸੋਏ ਧੰਨ ਧੰਨ ਸੱਚੇ ਪਾਤਸ਼ਾਹ ਗਰੀਬ ਨਵਾਜ ਅੰਤਰਜਾਮੀ ਦੀਨ ਦੁਨੀਆਂ ਦੇ ਮਾਲਕ ਚਾਵਰ ਛਤਰ ਤਖਤ ਦੇ ਮਾਲਕ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਦਾਸਾਂ ਗਰੀਬਾਂ ਦੀ ਸਦਾ ਹੀ ਇੱਜ਼ਤ ਰੱਖਣ ਵਾਲੇ ਪੱਤ ਰੱਖਣ ਵਾਲੇ ਮਿਹਰਬਾਨ ਦਿਆਲੂ ਕਿਰਪਾਲੂ ਸੱਚੇ ਪਾਤਸ਼ਾਹ ਸਦਾ ਹੀ ਬਖਸ਼ਿੰਦ ਵੱਡੀ ਵਡਿਆਈ ਦੇ ਮਾਲਕ ਗਰੀਬ ਨਵਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਿਆਰ ਵਿੱਚ ਆ ਕੇ ਸਾਰੀ ਸੰਗਤ ਇਕਾਗਰਤਾ ਦੇ ਨਾਲ ਫਿਰ ਉਚਾਰਨ ਕਰੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਹਾਜ਼ੂਰੀ ਦੇ ਅੰਦਰ ਸੁਭਾਇਮਾਨ ਹੋ ਕੇ ਗੁਰਬਾਣੀ ਦਾ ਰਸ ਪਿੰਨਾ ਕੀਰਤਨ ਆਪ ਜੀ ਨੇ ਭਾਈ ਸਾਹਿਬ ਜੀ ਪਾਸੋਂ ਸਰਵਣ ਕੀਤਾ ਹਰ ਜੀਓ ਨਿਮਾਣਿਆ ਤੂੰ ਮਾਣ ਹਰ ਜੀਓ ਨਿਮਾਣਿਆ ਤੂੰ ਮਾਣ ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ ਤੇਰੀ ਕੁਦਰਤ ਕਹੋ ਕੁਰਬਾਨ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਕੀਰਤਨ ਸੁਣਿਆ ਸਾਰੀ ਸੰਗਤ ਦਾਸ ਦੀ ਤੇ ਆਪਣੀ ਹਾਜ਼ਰੀ ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਲਵਾਓ ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦਾ ਪਵਿੱਤਰ ਇਤਿਹਾਸ ਆਪ ਸਭ ਸੰਗਤ ਦੀ ਪ੍ਰੇਮ ਨਾਲ ਸਰਵਣ ਕਰ ਰਹੇ ਹੋ ਸੰਗਤ ਜੀ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਕਰਤਾਰਪੁਰ ਸਾਹਿਬ ਮਾਤਾ ਜੀ ਦੇ ਬਾਰ ਬਾਰ ਬੇਨਤੀਆਂ ਕਰਨ ਤੇ ਧੀਰ ਮੱਲ ਜੋ ਕਿ ਕਈ ਪ੍ਰਕਾਰ ਦੀਆਂ ਸਾਜ਼ਿਸ਼ਾਂ ਵੀ ਘੜਦਾ ਰਹਿੰਦਾ ਹੈ ਉਹਦੀ ਨਾ ਪਰਵਾਹ ਕਰਦਿਆਂ ਹੋਇਆਂ ਮਾਤਾ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਸਮੇਤ ਸੰਗਤ ਦੇ ਸੱਚੇ ਪਾਤਸ਼ਾਹ ਕਰਤਾਰਪੁਰ ਸਾਹਿਬ ਗਏ ਜੀ ਜਦੋਂ ਕਰਤਾਰਪੁਰ ਸਾਹਿਬ ਗਏ
करतारपुर साहब दियां संगतां ने बहुता ही चा कीता जी, क्यों जी जदों गुरु हरगोबिंद साहब जंग लड़न तो बाद रात दे समय करतारपुर साहब तो कीरतपुर साहब आए ते संगतां ने बड़ा बैराग कीता सीगा जी भी महाराज शरीर करके साडी नगरी तो चले ने। हाँ जी, पर हुण जदों ओहो ही रूप गुरु हर राय साहब सच्चे पातशाह आए ने संगत नूं बहुता ही चा चढ़िया जी, क्यों साडे इस नगर विच सच्चे पातशाह गुरु हर राय साहब आए ने जी। संगत ने बहुत ही खुशी विच आप अगे हो के सतगुरु गुरु हर राय साहब जी नूं लैण गए जी। ये सारियां सत्कार दियां निशानियां ने। गज के आखो वाहेगुरु। जदों कोई वड्डा आवे ओनू अगल वांडी लैण जाना ये सत्कार दी निशानी है। ते संगत ने बहुते ही चा दे नाल गुरमुखो शब्द भी पढ़े कि तन तन हमारे पाग, तन तन हमारे पाग, तन तन हमारे पाग, तन तन हमारे पाग, घर आया फिर मेरा, घर आया फिर मेरा, घर आया फिर मेरा, घर आया फिर मेरा। बहुत ही चा कीता सच्चे पातशाह गुरु हर राय साहब जी, बाग दे विच टिकाणा कीता। बहुत सारी संगत गुरु साहब जी दे आउण दी खबर सुन के महाराज सच्चे पातशाह दे दर्शन करन वास्ते आई। जिदे हाथ विच जो जो सी ओ महाराज जी दे वास्ते लै के आया जी। बहुता ही चा संगत ने कीता। सच्चे पातशाह ने फिर नगर दे लोकां नूं पुछिया भाई तुसी ठीक ठाक हो? ते नगर दे लोकां ने जवाब दिता सच्चे पातशाह तुहाडी कृपा दे नाल अहीं बड़े सुखी वस रहे हां जी। महाराज तुहाडी कृपा नाल सुखी वस रहे हां, इह बेनतियां गुरमुखो करदे ही रहा करो गुरु जी दे चरणां विच जी। अरदासां करन वाले, बेनतियां करन वाले, तरले करन वाले, सिफतां करन वाले बहुत कुछ प्राप्त कर लैंदे जी, बहुत कुछ प्राप्त कर लैंदे ने। उन्हें आख्या महाराज तुहाडे कृपा दे नाल अहीं राजी खुशी आ गए हां जी। बड़ा चा कीता जी संगत ने, बहुत चा कीता। चा उत्थे हुंदा जी जिथे प्रेम होवे जी। प्रेम की हुंदा जी? जिथे मैं परां हो जे जी। गुरमुखो सच्चे पातशाह गरीब नवाज जी ने फिर उन्हां दियां गल्लां सुनियां। उन्हें आख्या जी महाराज तुहाडे दादा जी इस नगरी विच आए, उन्हें वड्डा जंग इत्थे कीता, ते तुहाडे दादा जी दे पिता जी गुरु अर्जन देव साहब ने साडा ये नगर वसाया जी। सच्चे पातशाह गुरुआं दे वसाए होए नगरां विच किवें कोई कमी आ सकती है जी? जिहड़े नगर गुरुआं ने वसाए होण, जिन्हां जीवां उत्ते महाराज तुहाडी कृपा होवे उन्हां दे दुख दर्द संकट आपे ही दूर हो जांदे जी। गज के आखो वाहिगुरु। इस करके मैं बार बार बेनती करदा गुरमुखो गुरु साहब दे कोलों कृपा मंगया करो, गुरु साहब दे कोलों मेहर मंगया करो। कृपा ते मेहर जेडे मंगदे फिर उन्हां उत्ते कृपा ते मेहर हुंदी भी हैगी है जी। हुण जिहड़ी चीज मंगनी ओह ही मिलनी है ना जी। गज के आखो वाहिगुरु। आख्या करो महाराज कृपा करो, कृपा मंग ली सारा कुछ ही मंग लिया जी। हाँ जी, जिन्हें कृपा मंग ली ना जी उन्हें सारा कुछ ही मंग लिया जी, जिन्हें मेहर मंग ली उन्हें सारा कुछ ही मंग लिया जी। महाराज अपनी कृपा करो, दया करो, तरस करो, मेहर करो। इन्नियां वधिया वधिया गल्लां उन्हां लोकां कीतियां करतारपुर साहब दे निवासियां ने भी गुरु साहब सुन सुन के बड़े खुश होए जी। जदों कोई वधिया गल करे ते सुनन वाला आपे खुश होएगा और मन जिहड़ा उह ठंडा होएगा जी। बहुत खुश होए सुनन वाले, इन्ने खुश होए वाहिगुरू, गुरु साहब बड़े खुश होए जी। महाराज कहन लगे भाई सानू सारी कथा सुनाओ। कहन लगे तुहाडा ये नगर किवें वसिया जी? एक बजुर्ग फिर उठे जी, कल तुसीं सुनी कथा, महाराज बाग विच बैठे सीगे जी, बाग विच जी एक बजुर्ग गुरमुख प्यारे उठे, हाथ जोड़ के कहन लगे महाराज जिहो जे गुरु अर्जन देव साहब ओहो जे तुसीं हो सच्चे पातशाह। महाराज कहिंदे नहीं, सानू दसो
ਗੁਰੂ ਅਰਜਨ ਦੇਵ ਸਾਹਿਬ ਜਦੋਂ ਇਸ ਨਗਰ ਵਿੱਚ ਆਏ ਤੇ ਗੁਰੂ ਅਰਜਨ ਦੇਵ ਸਾਹਿਬ ਸਭ ਤੋਂ ਪਹਿਲਾਂ ਕਿਹੜੀ ਥਾਂ ਤੇ ਬੈਠੇ ਜੀ? ਫਿਰ ਉਸ ਬਜ਼ੁਰਗ ਨੇ ਉੱਤਰ ਦਿੱਤਾ, ਸੱਚੇ ਪਾਤਸ਼ਾਹ ਮੈਂ ਉਸ ਸਮੇਂ ਦਾ ਹੈਗਾ ਜਦੋਂ ਗੁਰੂ ਅਰਜਨ ਸਾਹਿਬ ਆਏ ਸੀਗੇ ਜੀ। ਮੈਂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਦੇ ਆਪ ਦਰਸ਼ਨ ਕੀਤੇ ਨੇ ਸੱਚੇ ਪਾਤਸ਼ਾਹ। ਅਤੇ ਮਹਾਰਾਜ ਤੁਹਾਨੂੰ ਦੱਸਣ ਦੀ ਲੋੜ ਤਾਂ ਨਹੀਂ ਹੈ ਕਿ ਤੁਸੀਂ ਪੁੱਛ ਰਹੇ ਹੋ ਤਾਂ ਸੱਚੇ ਪਾਤਸ਼ਾਹ ਦੱਸ ਰਿਹਾ। ਮਹਾਰਾਜ ਜਦੋਂ ਗੁਰੂ ਅਰਜਨ ਸਾਹਿਬ ਆਏ ਪਹਿਲਾਂ ਮਹਾਰਾਜ ਅੰਮ੍ਰਿਤਸਰੋਂ ਗੋਇੰਦਵਾਲ ਸਾਹਿਬ ਗਏ। ਚਾਰ ਦਿਨ ਗੋਇੰਦਵਾਲ ਸਾਹਿਬ ਰਹਿ ਕੇ ਬਿਆਸਾ ਦਰਿਆ ਪਾਸ ਕੀਤਾ, ਬਿਆਸ ਦਰਿਆ। ਦਰਿਆ ਪਾਰ ਕਰਨ ਤੋਂ ਬਾਅਦ ਇਸ ਦੁਆਬੇ ਵਾਲੇ ਪਾਸੇ ਆਏ, ਭਾਵ ਸਾਡੇ ਇਸ ਇਲਾਕੇ ਵਿੱਚ ਆਏ ਜੀ। ਇੱਥੇ ਇੱਕ ਖੂਹ ਸੀਗਾ, ਖੂਹ ਦੇ ਉੱਤੇ ਸੱਚੇ ਪਾਤਸ਼ਾਹ ਮਹਾਰਾਜ ਉੱਤੇ ਦਾ ਭਾਵ ਲਾਗੇ ਜੀ, ਖੂਹ ਦੇ ਲਾਗੇ ਆ ਕੇ ਸੱਚੇ ਪਾਤਸ਼ਾਹ ਬੈਠੇ, ਜਿੱਥੇ ਇੱਕ ਬੜਾ ਵੱਡਾ ਰੁੱਖ ਸੀਗਾ ਜੀ। ਮਹਾਰਾਜ ਉਹ ਰੁੱਖ ਲਾਗੇ ਵੇਖ ਰਿਹਾ ਸੀਗਾ ਜੀ। ਮਹਾਰਾਜ ਇਹ ਉਹ ਭਾਗਾਂ ਵਾਲਾ ਰੁੱਖ ਹੈ ਜਿਹਦੇ ਹੇਠਾਂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਆ ਕੇ ਬੈਠੇ ਨੇ ਜੀ। ਰੱਜ ਕੇ ਆਖੋ ਵਾਹਿਗੁਰੂ। ਉਹਨਾਂ ਸਾਰੀਆਂ ਥਾਵਾਂ 'ਤੇ ਨਮਸਕਾਰ ਕਰਿਆ ਕਰੋ, ਜਿਵੇਂ ਆਪਾਂ ਜਿੰਨੇ ਵੀ ਅਸਥਾਨ ਨੇ, ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ, ਹਾਂਜੀ ਜਿੱਥੇ ਮੇਰਾ ਸਤਿਗੁਰ ਬੈਠਾ, ਸਾਰੀ ਬੋਲੋ ਸੰਗਤ, ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ, ਜਿੱਥੇ ਸਤਿਗੁਰੂ ਬਹਿ ਕੇ ਬਹਿ ਜਾਣ ਜੀ। ਇਸ ਪੰਕਤੀ ਦੇ ਅਰਥ ਤੇ ਅਨਪੜ੍ਹ ਬੰਦੇ ਨੂੰ ਵੀ ਪਤਾ ਲੱਗ ਜਾਣਗੇ ਜੀ। ਹਾਂਜੀ ਜਿਹੜਾ ਨਹੀਂ ਵੀ ਗੁਰਬਾਣੀ ਨੂੰ ਜਾਣਦਾ ਉਹਨੂੰ ਆਖੋ ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਉਹਨੇ ਦੱਸ ਦੇਣਾ ਵੀ ਇਹਦਾ ਅਰਥ ਇਹ ਹੈ ਜੀ। ਪਰ ਵੱਡੇ ਵੱਡੇ ਗਿਆਨੀਆਂ ਨੂੰ ਨਹੀਂ ਜੇ ਇਹ ਅਰਥ ਪਤਾ ਲੱਗਣ ਦਿਆ ਜੀ। ਗੁਰੂ ਸਾਹਿਬ ਜੀ ਦੀਆਂ ਉਹ ਮਹਾਨ ਅਸਥਾਨ ਜਿੱਥੇ ਸੱਚੇ ਪਾਤਸ਼ਾਹ ਆ ਕੇ ਬੈਠੇ, ਉਹਨਾਂ ਉੱਤੇ ਵੀ ਉਹ ਤਰਕ ਕਰੀ ਜਾਂਦੇ ਜੀ। ਮਹਾਰਾਜ ਗੁਰੂ ਹਰਿਰਾਏ ਸਾਹਿਬ ਨੇ ਉਸ ਰੁੱਖ ਵੱਲ ਵੇਖ ਕੇ ਮੱਥਾ ਟੇਕਿਆ ਜੀ। ਹੁਣ ਉਹ ਬਜ਼ੁਰਗ ਭਰੀ ਸਭਾ ਦੇ ਵਿੱਚ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਥਾ ਸੁਣਾ ਰਿਹਾ ਜੀ ਵੀ ਮਹਾਰਾਜ ਕਿਵੇਂ ਕਰਤਾਰਪੁਰ ਸਾਹਿਬ ਨਗਰ ਗੁਰੂ ਜੀ ਨੇ ਵਸਾਇਆ। ਉਹ ਕਥਾ ਆਪ ਜੀ ਪ੍ਰੇਮ ਸਹਿਤ ਸਰਵਣ ਕਰੋ। ਸਾਰੀ ਸੰਗਤ ਜੋੜੋ ਦੋਵੇਂ ਹੱਥ ਤੇ ਆਖੋ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ। ਸਭ ਸਿੱਖ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਰੱਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੋਤੋ ਧਰੋਵਰ ਸੰਗਨੀ ਛਾਇਆ, ਡੇਰਾ ਕਰਿਓ ਭਲੇ ਮਨ ਪਾਇਆ। ਉਹ ਬਜ਼ੁਰਗ ਗੁਰੂ ਹਰਿਰਾਏ ਸਾਹਿਬ ਜੀ ਨੂੰ ਦੱਸ ਰਿਹਾ, ਮਹਾਰਾਜ ਆਹ ਜਿਹੜਾ ਲਾਗੇ ਸੰਘਣੀ ਛਾਂ ਵਾਲਾ ਰੁੱਖ ਹੈ, ਇਹਦੇ ਥੱਲੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਬੈਠੇ ਤੇ ਰੁੱਖ ਦੇ ਨਾਲ ਹੀ ਖੂਹ ਹੈਗਾ ਜੀ। ਸੱਚੇ ਪਾਤਸ਼ਾਹ ਇੱਥੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਆ ਕੇ ਬੈਠੇ ਸਨ। ਇਹ ਉਹ ਭਾਗਾਂ ਵਾਲੀ ਧਰਤੀ ਹੈ। ਹਾਂਜੀ ਬੇਪਰ ਮਲਕ ਜਾਤੀ ਮਤਵਾਨ, ਸਾਥ ਸੰਘੇੜਾ ਜੇਠਾ ਆਨ। ਤੇ ਮਹਾਰਾਜ ਉਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਨਾਲ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਨ ਸੱਚੇ ਪਾਤਸ਼ਾਹ। ਹਾਂਜੀ ਇੱਕ ਵਾਰੀ ਸਾਰੀ ਸੰਗਤ ਆਖੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ। ਮਹਾਰਾਜ ਉਦੋਂ ਬਾਬਾ ਬੁੱਢਾ ਸਾਹਿਬ ਨਾਲ ਸਨ ਸੱਚੇ ਪਾਤਸ਼ਾਹ, ਭਾਈ ਜਾਤੀ ਮਲਕ ਜੀ ਸੱਚੇ ਪਾਤਸ਼ਾਹ ਜੀ ਦੇ ਨਾਲ ਸਨ, ਭਾਈ ਜੇਠਾ ਜੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਸਨ। ਹਾਂਜੀ ਅਮੀਆਂ ਹੇ ਹਰ ਰਾਹਕ ਪਾਸ, ਸੱਚੇ ਪਾਤਸ਼ਾਹ ਕਿਸਾਨ ਬਰਾਦਰੀ ਦੇ ਦੋ ਵੀਰ ਭਾਈ ਅਮੀਆਂ ਹੇਹਰ ਜੀ
ਅਤੇ ਭਾਈ ਮਿਹਰੂ ਰੰਧਾਵਾ ਜੀ ਵੀ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਨਾਲ ਸਨ ਜੀ। ਹਾਂਜੀ, ਉਦਾ ਦਾਓ ਦੋਏ ਹਰੀ ਕੇ ਤੇ ਉਦਾ ਦਾਊ ਦੋਏ ਹਰੀ ਕੇ ਦੋ ਸਿੱਖ ਨੇ ਜੀ, ਭਾਈ ਉਦਾ ਜੀ ਤੇ ਭਾਈ ਦਾਊ ਜੀ, ਮਹਾਰਾਜ ਹਰੀ ਕੇ ਇਲਾਕੇ ਦੇ ਸਨ ਸੱਚੇ ਪਾਤਸ਼ਾਹ। ਹਾਂਜੀ, ਇਤਿਆਦਕ ਸਿੱਖ ਸੰਗ ਗੁਰੂ ਕੇ, ਇਹ ਸਿੱਖ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਸਨ ਸੱਚੇ ਪਾਤਸ਼ਾਹ। ਜਦੋਂ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਆਏ, ਇਹ ਮਹਾਨ ਭਾਗਾਂ ਵਾਲੇ ਸਿੱਖ ਗੁਰੂ ਅਰਜਨ ਸਾਹਿਬ ਦੇ ਨਾਲ ਸਨ ਜੀ। ਹਾਂਜੀ, ਬਸੈ ਗਰਾਮ ਲਗ ਤਬ ਇਸ ਥਾਏ ਤੇ ਸੱਚੇ ਪਾਤਸ਼ਾਹ ਰੱਜ ਗਏ। ਆਖੋ ਵਾਹਿਗੁਰੂ ਵਾਹਿਗੁਰੂ। ਮਹਾਰਾਜ ਜਦੋਂ ਆਏ ਨਾ ਗੁਰੂ ਅਰਜਨ ਸਾਹਿਬ ਤੇ ਆ ਏਡਾ ਵੱਡਾ ਨਗਰ ਨਹੀਂ ਸੀ ਹੈਗਾ ਜੀ ਮਹਾਰਾਜ, ਇੱਥੇ ਛੋਟਾ ਜਿਹਾ ਨਗਰ ਸੀਗਾ, ਛੋਟਾ ਜਿਹਾ ਨਗਰ ਨਹੀਂ ਪਿੰਡ ਜੀ, ਛੋਟਾ ਜਿਹਾ ਪਿੰਡ ਸੀਗਾ ਸੱਚੇ ਪਾਤਸ਼ਾਹ ਜਦੋਂ ਗੁਰੂ ਅਰਜਨ ਸਾਹਿਬ ਆਏ। ਅੱਜ ਬਹੁਤ ਵੱਡਾ ਨਗਰ ਹੈ ਜੀ ਕਰਤਾਰਪੁਰ ਸਾਹਿਬ ਜੀ। ਹਾਂਜੀ ਮਹਾਰਾਜ, ਛੋਟਾ ਜਿਹਾ ਪਿੰਡ ਸੀਗਾ ਇੱਕ। ਹਾਂਜੀ, ਰਾਹਕ ਕੇਤਿਕ ਸਦਨ ਬਣਾਏ ਤੇ ਮਹਾਰਾਜ ਥੋੜੇ ਜਿਹੇ ਕਿਸਾਨ, ਕੁਝ ਕਿਸਾਨਾਂ ਨੇ ਉਸ ਪਿੰਡ ਵਿੱਚ ਆਪਣੇ ਘਰ ਪਾਏ ਸੀਗੇ। ਹਾਂਜੀ, ਸੱਦੂ ਬੂੜਾ ਅਰ ਪਿਰਾਣਾ, ਹਾਂਜੀ, ਇਤਿਆਦਕ ਤਿੰਨ ਨਾਮ ਬਖਾਣਾ। ਮੈਂ ਉਹਨਾਂ ਕਿਸਾਨਾਂ ਦੇ ਵੀ ਨਾਮ ਦੱਸ ਦਿੰਦਾ, ਭਾਈਚਾਰਾ ਸੀ ਨਾ ਜੀ ਉਸ ਬਜ਼ੁਰਗ ਦਾ, ਪੁਰਾਣਾ ਰਹਿ ਰਿਹਾ ਸੀਗਾ ਤੇ ਗੁਰੂ ਹਰਿ ਰਾਏ ਸਾਹਿਬ ਨੂੰ ਦੱਸ ਰਿਹਾ ਤੇ ਮਹਾਰਾਜ ਬਹੁਤ ਹੀ ਪ੍ਰੇਮ ਨਾਲ ਸੁਣ ਰਹੇ ਜੀ। ਪਤਾ ਕਿਉਂ ਜੀ? ਬਜ਼ੁਰਗ ਦੀ ਬੋਲੀ ਬੜੀ ਵਧੀਆ ਹੈਗੀ ਜੀ, ਬਜ਼ੁਰਗ ਬਹੁਤ ਹੀ ਪ੍ਰੇਮ ਨਾਲ ਬੋਲਣ ਦਿਆ ਜੀ ਤੇ ਮਹਾਰਾਜ ਸੁਣ ਰਹੇ। ਮਹਾਰਾਜ ਉਹ ਜਿਹੜੇ ਉਸ ਸਮੇਂ ਦੇ ਕਿਸਾਨ ਸਨ, ਇੱਕ ਦਾ ਨਾਂ ਸੀ ਭਾਈ ਸੱਧੂ ਬੂੜਾ ਤੇ ਪੁਰਾਣਾ। ਹਾਂਜੀ, ਸਭ ਹਿਨ ਕੋ ਸਤਿਗੁਰੂ ਹਕਾਰਾ, ਮਹਾਰਾਜ ਇਸ ਰੁੱਖ ਦੇ ਹੇਠਾਂ ਬੈਠ ਗਏ ਤੇ ਰੁੱਖ ਦੇ ਹੇਠਾਂ ਬੈਠ ਕੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਇੱਥੇ ਮਹਾਰਾਜ ਬੜਾ ਵੱਡਾ ਨਗਰ ਵਸਾਉਣ ਦਾ ਫੁਰਨਾ ਬਣਾਇਆ ਜੀ। ਰੁੱਖ ਦੇ ਹੇਠਾਂ ਬੈਠ ਕੇ ਬਸ ਬੈਠੇ ਤੇ ਮਨ ਵਿੱਚ ਫੁਰਨਾ ਬਣਾ ਲਿਆ ਵੀ ਇੱਥੇ ਨਗਰ ਵਸਾਉਣਾ ਆਪਾਂ ਜੀ, ਤੇ ਸੱਚੇ ਪਾਤਸ਼ਾਹ ਸਾਡੇ ਪਿੰਡ ਵਿੱਚ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਸੁਨੇਹਾ ਘੱਲਿਆ ਜੀ। ਗੁਰੂ ਸਾਹਿਬ ਦਾ ਸੁਨੇਹਾ ਸੁਣ ਕੇ ਸੱਧੂ ਬੂੜਾ ਤੇ ਪੁਰਾਣਾ ਤੇ ਉਹਨਾਂ ਦੇ ਪਰਿਵਾਰ ਸਾਰੇ ਆਏ ਤੇ ਮਹਾਰਾਜ ਮੈਂ ਉਦੋਂ ਜਵਾਨੀ ਵਿੱਚ ਸਾਂ ਸੱਚੇ ਪਾਤਸ਼ਾਹ, ਮੈਂ ਵੀ ਸੱਚੇ ਪਾਤਸ਼ਾਹ ਉਦੋਂ ਉਹਨਾਂ ਦੇ ਨਾਲ ਆ ਕੇ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕੀਤੇ ਸੀਗੇ ਜੀ। ਹਾਂਜੀ, ਸੁਣ ਆਏ ਕੁਛ ਲੈ ਉਪਹਾਰਾ, ਮਹਾਰਾਜ ਸਾਡੇ ਕੋਲੋਂ ਜੋ ਸਰਿਆ ਬਣਿਆ ਆਪਾਂ ਕਿ ਕੋਈ ਕੁਝ ਲੈ ਆਇਆ ਕੋਈ ਕੁਝ ਲੈ ਆਇਆ। ਸੱਚੇ ਪਾਤਸ਼ਾਹ ਤਕਰੀਬਨ ਹਰ ਕੋਈ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਵਾਸਤੇ ਭੇਟਾ ਲੈ ਕੇ ਆਇਆ ਸੱਚੇ ਪਾਤਸ਼ਾਹ। ਹਾਂਜੀ, ਘਰ ਘਰ ਬੰਧਨ ਬੈਠੇ ਪਾਸ ਤੇ ਮਹਾਰਾਜ ਜਿਵੇਂ ਆਪ ਜੀ ਬੈਠੇ ਹੋ ਨਾ ਤੇ ਮੱਥਾ ਟੇਕ ਟੇਕ ਤੁਹਾਨੂੰ ਸਾਰੇ ਕੋਲ ਬੈਠ ਗਏ ਨੇ, ਉਹਨੇ ਸਾਡੇ ਛੋਟੇ ਜਿਹੇ ਪਿੰਡ ਦੇ ਜਿੰਨੇ ਵੀ ਲੋਕ ਸੀ ਸਾਰਿਆਂ ਨੇ ਗੁਰੂ ਅਰਜਨ ਸਾਹਿਬ ਨੂੰ ਮੱਥਾ ਟੇਕਿਆ ਤੇ ਤੁਸੀਂ ਵੀ ਟੇਕੋ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮੱਥਾ ਟੇਕਿਆ ਸਾਰਿਆਂ ਨੇ ਤੇ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੇ ਬਹੁਤੇ ਹੀ ਸਤਿਕਾਰ ਨਾਲ ਸਾਨੂੰ ਸਾਰਿਆਂ ਨੂੰ ਆਪਣੇ ਕੋਲ ਬਿਠਾਇਆ ਜੀ। ਹਾਂਜੀ, ਦਰਸ਼ਨ ਕਰਤ ਭਾਏ ਸੁਖ ਰਾਸ, ਮਹਾਰਾਜ ਉਦੋਂ ਜਿਵੇਂ ਅਸੀਂ ਤੁਹਾਡੇ ਦਰਸ਼ਨ ਕਰ ਰਹੇ ਹਾਂ ਨਾ, ਉਦੋਂ ਅਸੀਂ ਤੁਹਾਡੇ ਦਾਦਾ ਜੀ ਦੇ ਪਿਤਾ ਜੀ ਦੇ ਤੁਹਾਡੇ ਪੜਦਾਦੇ ਦੇ ਦਰਸ਼ਨ ਕੀਤੇ ਸੀਗੇ ਜੀ। ਹਾਂਜੀ, ਤੇ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਬੜੇ ਸੁਖ ਆਨੰਦ ਮਹਿਸੂਸ ਕੀਤਾ ਜੀ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਵੇਖ ਲਓ ਇਹ ਕੁੱਲਾਂ ਹੀ ਭਾਗਾਂ ਵਾਲੀਆਂ ਹੈਗੀਆਂ ਜੀ, ਛੋਟੀ ਕੁੱਲ ਜੀ, ਜਿੱਥੇ ਗੁਰੂ ਹਰਿ ਰਾਏ ਸਾਹਿਬ ਗੁਰਤਾ ਗੱਦੀ ਤੇ ਬੈਠੇ ਤੇ ਸਿੱਖ ਦੱਸਣ ਦੇ ਵੀ ਤੁਹਾਡੇ ਪੜਦਾਦੇ ਨੂੰ ਅਸੀਂ ਮੱਥਾ ਟੇਕਦੇ ਹੁੰਦੇ ਹਾਂ ਜੀ। ਹਾਂਜੀ, ਆ ਹੁਣ ਜੇ ਜਦੋਂ ਪਿੱਛੇ ਜੇ ਗੁਰਪੁਰਬ ਤੇ ਜਲਾਓ ਲੱਗਾ ਨਾ ਜੀ ਦਰਬਾਰ ਸਾਹਿਬ, ਤੇ ਰਾਗੀ ਜਲੰਧਰ ਵਾਲੇ ਜੀ ਹਰਜੋਤ ਸਿੰਘ ਜ਼ਖਮੀ ਹੋਣੀ ਕੀਰਤਨ ਕਰਨ ਦੇ ਸੀਗੇ ਜੀ, ਤੇ ਮੈਂ ਕੀਰਤਨ ਸੁਣਦਾ ਸੁਣਦਾ ਮਨ ਵਿੱਚ ਵਿਚਾਰ ਕਰ ਰਿਹਾ ਸਾਂ ਵੀ ਕਿੱਡੇ ਵੱਡੇ ਭਾਗ ਇਹਨਾਂ ਸਿੱਖਾਂ ਦੇ, ਇਹਨਾਂ ਦੇ ਦਾਦੇ ਪੜਦਾਦੇ ਵੀ ਦਰਬਾਰ ਸਾਹਿਬ ਦੇ ਅੰਦਰ ਕੀਰਤਨ ਕਰਦੇ ਰਹੇ ਜੀ। ਹਾਂਜੀ, ਕਈਆਂ ਦੀਆਂ ਕੁੱਲਾਂ ਨੂੰ ਹੀ ਗੁਰੂ ਸਾਹਿਬ ਨੇ ਐਸੀ ਮਿਹਰ ਕੀਤੀ ਹੁੰਦੀ ਜੀ, ਗਾਂ ਪਰਿਵਾਰ ਦਾ ਪਰਿਵਾਰ ਗੁਰੂ ਘਰ ਦਾ ਸੇਵਕ ਜੀ, ਪਰਿਵਾਰਾਂ ਦੇ ਪਰਿਵਾਰ ਗੁਰੂ ਘਰ ਦੇ ਸੇਵਕ ਜੀ,
ਤੇ ਗੁਰਮੁਖੋ ਪਰਿਵਾਰਾਂ ਦੇ ਪਰਿਵਾਰ ਹੀ ਮੁਕਤ ਹੋ ਗਏ ਜੀ ਉਹਨਾਂ ਦੇ ਫਿਰ ਜੀ। ਹਾਂਜੀ ਪਰਿਵਾਰ ਵਿੱਚ ਹੀ ਸਿੱਖੀ ਮਿਲ ਜਾਣੀ ਜੀ। ਹੁਣ ਉਹ ਬਜ਼ੁਰਗ ਦੱਸਣ ਦਿਆ ਮਹਾਰਾਜ ਅੱਜ ਤੁਹਾਨੂੰ ਮੱਥਾ ਟੇਕ ਰਹੇ ਉਦੋਂ ਤੁਹਾਡੇ ਪੜਦਾਦੇ ਨੂੰ ਆ ਕੇ ਮੱਥਾ ਟੇਕਿਆ ਸੀ ਅਸੀਂ। ਹਾਂਜੀ ਤਿੰਨ ਕੀ ਦਿਸ਼ਾ ਦੇਖ ਗੋਸਾਈ ਹਾਂਜੀ ਪੁਰਬ ਸਾਹਿਬੇ ਹਿਤ ਅਲਾਈ ਮਹਾਰਾਜ ਅਸੀਂ ਸਾਰੇ ਹੀ ਆ ਕੇ ਬਹਿ ਗਏ। ਹਾਂਜੀ ਤੇ ਸਾਡੇ ਸਾਰਿਆਂ ਨੂੰ ਸੱਚੇ ਪਾਤਸ਼ਾਹ ਨੇ ਆਖਿਆ ਵੀ ਭਾਈ ਤੁਹਾਡਾ ਨਿੱਕਾ ਜਿਹਾ ਪਿੰਡ ਹੈ, ਇਸ ਨਿੱਕੇ ਜਿਹੇ ਪਿੰਡ ਦੀ ਥਾਂ ਤੇ ਅਸੀਂ ਬੜਾ ਵੱਡਾ ਸ਼ਹਿਰ ਵਸਾਉਣਾ। ਕਹਿਣ ਲੱਗੇ ਗੁਰੂ ਅਰਜਨ ਸਾਹਿਬ ਨੇ ਆਪਣਾ ਮਕਸਦ ਦੱਸਿਆ ਵੀ ਤੁਹਾਨੂੰ ਸੱਦਿਆ ਕਿਉਂ ਅਸੀਂ ਜੀ। ਹਾਂਜੀ ਦੀਜੈ ਜਾਚੀ ਹਮਕੋ ਅਮਨੀ ਤੇ ਗੱਜ ਕੇ ਆਖੋ ਵਾਹਿਗੁਰੂ। ਧਰਤੀ ਦੇ ਮਾਲਕ ਨੇ ਸੱਚੇ ਪਾਤਸ਼ਾਹ ਜੋ ਮਰਜ਼ੀ ਚਾਹੁਣ ਕਰ ਸਕਦੇ ਜੀ, ਪਰ ਉਹ ਦੱਸਣ ਦਿਆ ਜੀ ਸਿੱਖ ਬਜ਼ੁਰਗ ਬਾਬਾ ਮਹਾਰਾਜ ਗੁਰੂ ਅਰਜਨ ਸਾਹਿਬ ਨੇ ਉਦੋਂ ਸਾਡੇ ਕੋਲੋਂ ਆਪ ਧਰਤੀ ਮੰਗੀ ਸੱਚੇ ਪਾਤਸ਼ਾਹ। ਉਹਨਾਂ ਆਖਿਆ ਅਸੀਂ ਸ਼ਹਿਰ ਵਸਾਉਣਾ ਤੇ ਸਾਨੂੰ ਥਾਂ ਦਿਓ, ਮੁੱਲ ਥਾਂ ਖਰੀਦਾਂਗੇ ਅਸੀਂ। ਹਾਂਜੀ ਕਰੈ ਵਸਾਵਨ ਨਗਰੀ ਰਵਨੀ ਤੇ ਸੋਹਣਾ ਨਗਰ ਤੁਹਾਨੂੰ ਇੱਥੇ ਵਸਾ ਕੇ ਦਿਆਂਗੇ, ਬੜਾ ਸੋਹਣਾ ਸ਼ਹਿਰ ਵਸਾ ਕੇ ਦਿਆਂਗੇ। ਹਾਂਜੀ ਸਭ ਸੁੱਖ ਪ੍ਰਾਪਤ ਹੋ ਹੈ ਤੁਮਾਰੇ, ਇਹੋ ਜਿਹਾ ਸ਼ਹਿਰ ਵਸਾ ਕੇ ਦਿਆਂਗੇ ਜਿਹਦੇ ਵਿੱਚ ਤੁਹਾਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ। ਗੱਜ ਕੇ ਆਖੋ ਵਾਹਿਗੁਰੂ, ਵਾਹਿਗੁਰੂ, ਹਰ ਕੁਝ ਮਿਲੇਗਾ ਤੁਹਾਨੂੰ ਉਸ ਸ਼ਹਿਰ ਵਿੱਚੋਂ। ਕਿੱਥੇ ਮਹਾਰਾਜ ਅਸੀਂ ਨਿੱਕੇ ਜਿਹੇ ਪਿੰਡ ਵਿੱਚ ਰਹਿ ਰਹੇ ਹਾਂ ਤੇ ਗੁਰੂ ਅਰਜਨ ਸਾਹਿਬ ਨੇ ਆਪ ਆ ਕੇ ਆਖਿਆ ਵੀ ਇੱਥੇ ਸ਼ਹਿਰ ਵਸਾਉਣਾ ਅਸੀਂ। ਹਾਂਜੀ ਗੁਰਪੁਰ ਵਸੈ ਵਧੈ ਵਿਵਹਾਰੇ, ਗੁਰੂ ਦੀ ਨਗਰੀ ਵਸੇਗੀ ਇੱਥੇ, ਗੁਰੂ ਦੀ ਨਗਰੀ ਤੇ ਗੁਰੂ ਦੀ ਨਗਰੀ ਵਿੱਚ ਕਈ ਪ੍ਰਕਾਰ ਦੇ ਕਾਰੋਬਾਰ ਹੋਣਗੇ, ਸ਼ਹਿਰ ਬੜਾ ਵਸੇਗਾ। ਹਾਂਜੀ ਬਹੁ ਜਨ ਪਰ ਉਪਕਾਰ ਤੁਮਹਾਰਾ, ਹਾਂਜੀ ਹਰ ਸਫਲੈ ਗੁਰ ਸੇਵ ਉਦਾਰਾ ਤੇ ਗੁਰੂ ਹਰ ਰਾਏ ਸਾਹਿਬ ਸੱਚੇ ਪਾਤਸ਼ਾਹ ਮੈਂ ਇਹਨਾਂ ਆਪਣੇ ਕੰਨਾਂ ਤੋਂ ਸੁਣਿਆ, ਅੱਜ ਵੀ ਉਹ ਆਵਾਜ਼ ਮੇਰੇ ਕੰਨਾਂ ਵਿੱਚ ਗੂੰਜਦੀ ਹੈ। ਗੁਰੂ ਹਰ ਰਾਏ ਸਾਹਿਬ ਨੇ ਆਖਿਆ ਸੀਗਾ ਸਾਨੂੰ ਕੁਝ ਥਾਂ ਮੁੱਲ ਦੇ ਦਿਓ, ਤੁਹਾਡਾ ਬੜਾ ਵੱਡਾ ਪਰ ਉਪਕਾਰ ਹੋਏਗਾ ਜੀ। ਕਿੱਡੀ ਵੱਡੀ ਨਿਮਰਤਾ ਜੀ, ਗੱਜ ਕੇ ਆਖੋ ਵਾਹਿਗੁਰੂ। ਆਪ ਸੱਚੇ ਪਾਤਸ਼ਾਹ ਨੇ ਇਹ ਬਚਨ ਕੀਤਾ ਸਾਡੇ ਨਾਲ। ਹਾਂਜੀ ਰਾਹਕ ਸੁਣੈ ਧਿਰਾ ਦੋਏ ਤਿੰਨ ਕੀ, ਹਾਂਜੀ ਇੱਕ ਤਾਂ ਹੋਏ ਅਨੁਸਾਰ ਬਚਨ ਕੀ। ਇੱਥੇ ਹੁਣ ਗੱਲ ਧਿਆਨ ਨਾਲ ਸੁਣਿਓ ਗੁਰਮੁਖੋ, ਸਤਿਗੁਰੂ ਤੇ ਆਵਾਜ਼ਾਂ ਮਾਰ ਮਾਰ ਕੇ ਸੱਦਣ ਦੇ, ਪਰ ਜਿਨ੍ਹਾਂ ਦੇ ਭਾਗ ਨਹੀਂ ਹੁੰਦੇ ਨਾ ਜੀ ਉਹ ਕਈ ਵਾਰੀ ਗੁਰੂ ਸਾਹਿਬ ਦੇ ਕੋਲ ਬਹਿ ਕੇ ਵੀ ਲਾਭ ਨਹੀਂ ਲੈ ਸਕਦੇ ਜੀ। ਧਿਆਨ ਨਾਲ ਸੁਣਿਓ ਜੀ, ਮਹਾਰਾਜ ਸਾਰੇ ਪਿੰਡ ਦੇ ਬੰਦੇ ਅਸੀਂ ਕੋਲ ਬੈਠੇ ਹਾਂ ਤੇ ਉੱਥੇ ਹੀ ਕਿਸਾਨਾਂ ਦੀਆਂ ਸੱਚੇ ਪਾਤਸ਼ਾਹ ਦੋ ਪਾਰਟੀਆਂ ਬਣ ਗਈਆਂ ਜੀ। ਇੱਕ ਪਾਰਟੀ ਨੇ ਤੇ ਗੁਰੂ ਅਰਜਨ ਸਾਹਿਬ ਨੂੰ ਕਿਹਾ ਵੀ ਸੱਚੇ ਪਾਤਸ਼ਾਹ ਇਹ ਸਾਰੀ ਥਾਂ ਤੁਹਾਡੀ, ਤੁਸੀਂ ਮੁੱਲ ਕਿਉਂ ਖਰੀਦਣੀ ਹੈ ਮਹਾਰਾਜ, ਤੁਸੀਂ ਇੱਥੇ ਰਹੋ, ਸਾਰੀ ਥਾਂ ਹੀ ਤੁਹਾਡੀ ਹੈਗੀ ਹੈ। ਹਾਂਜੀ ਹਾਥ ਜੋਰ ਕਰ ਬਿਨੈ ਸੁਣਾਈ, ਸ਼੍ਰੀ ਗੁਰ ਸਭ ਰਾਵਰ ਕੀ ਥਾਈ। ਮਹਾਰਾਜ ਇੱਕ ਪਾਰਟੀ ਜਿਨ੍ਹਾਂ ਵਿੱਚ ਮੈਂ ਵੀ ਸ਼ਾਮਿਲ ਸਾਂ, ਕਹਿਣ ਲੱਗੇ ਇੱਕ ਧਿਰ, ਉਹਨਾਂ ਤੇ ਹੱਥ ਜੋੜ ਕੇ ਗੁਰੂ ਅਰਜਨ ਦੇਵ ਸਾਹਿਬ ਨੂੰ ਆਖਿਆ ਸੱਚੇ ਪਾਤਸ਼ਾਹ ਸਾਰੀ ਥਾਂ ਹੀ ਤੁਹਾਡੀ ਹੈਗੀ ਹੈ ਮਹਾਰਾਜ, ਤੁਸੀਂ ਜਿੱਥੇ ਮਰਜ਼ੀ ਰਹੋ, ਤੁਸੀਂ ਮਾਲਕ ਹੋ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਭਾਗ ਚੰਗੇ ਉਹ ਇਹ ਗੱਲਾਂ ਬੋਲਦੇ ਜੀ। ਗੱਜ ਕੇ ਆਖੋ ਵਾਹਿਗੁਰੂ, ਇਹ ਬਚਨ ਉਹ ਬੋਲ ਸਕਦੇ ਜੀ। ਹਾਂਜੀ ਨਗਰ ਵਸਾਏ ਪਲ ਨਾ ਕਰੀਏ, ਹਾਂਜੀ ਆਪ ਬਾਸਕਰ ਦਾਸ ਉਧਾਰੀਏ, ਸੱਚੇ ਪਾਤਸ਼ਾਹ ਆ ਲਓ ਧਰਤੀ, ਤੁਸੀਂ ਬਣੋ ਨਗਰ ਦੇ ਮਾਲਕ ਤੇ ਅਸੀਂ ਬਣਾਂਗੇ ਤੁਹਾਡੇ ਨੌਕਰ ਸੱਚੇ ਪਾਤਸ਼ਾਹ। ਵੇਖੋ ਉਹਨਾਂ ਦੀ ਨਿਮਰਤਾ ਜੀ, ਆ ਲਓ ਧਰਤੀ ਸੱਚੇ ਪਾਤਸ਼ਾਹ ਸਾਰੀ ਤੁਹਾਡੀ ਹੈ ਮਹਾਰਾਜ, ਮੁੱਲ ਕੀ ਖਰੀਦਣੀ ਹੈ, ਤੁਸੀਂ ਇੱਥੇ ਰਹੋ, ਇੱਥੇ ਸਾਡੇ ਮਾਲਕ ਬਣ ਕੇ ਬੈਠੋ ਤੇ ਅਸੀਂ ਤੁਹਾਡੇ ਸੇਵਕ ਬਣ ਕੇ ਰਵਾਂਗੇ ਸੱਚੇ ਪਾਤਸ਼ਾਹ, ਨੌਕਰ ਬਣ ਕੇ ਤੁਹਾਡੇ ਰਵਾਂਗੇ। ਹਾਂਜੀ ਦਰਸ਼ਨ ਦਰਸੈ ਆਨੰਦ ਹਮੇਸ਼ਾ, ਤੇ ਨਾਲੇ ਮਹਾਰਾਜ ਰੋਜ਼ ਤੁਹਾਡੇ ਦਰਸ਼ਨ ਕਰਿਆ ਕਰਾਂਗੇ। ਗੱਜ ਕੇ ਆਖੋ ਵਾਹਿਗੁਰੂ, ਵਾਹਿਗੁਰੂ। ਗੁਰਮੁਖੋ ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ, ਕੋਈ ਭੇਦ ਨਹੀਂ ਹੈਗਾ। ਭੱਟ ਜੀ ਕਹਿੰਦੇ, ਉਹ ਕਹਿੰਦੇ ਗੁਰੂ ਅਰਜਨ ਸਾਹਿਬ ਰੱਬ ਹੀ ਨੇ ਜੀ। ਤੇ ਗੁਰਮੁਖੋ ਉਹਨਾਂ ਪਿੰਡ ਵਾਲਿਆਂ ਨੇ ਆਖਿਆ ਮਹਾਰਾਜ
ਕੋਈ ਫਰਕ ਨਹੀਂ ਹੈਗਾ, ਨਾਲੇ ਰੋਜ਼ ਤੁਹਾਡੇ ਦਰਸ਼ਨ ਕਰਿਆ ਕਰਾਂਗੇ। ਇਹ ਥਾਂ ਰੱਖੋ ਤੁਸੀਂ ਸਾਰੀ ਆਪਣੇ ਕੋਲ ਅਤੇ ਵੇਖ ਲਓ ਇਹ ਵੀ ਭਾਵਨਾ ਵਾਲਿਆਂ ਦੀ ਗੱਲ 'ਚ, ਨਹੀਂ ਤਾਂ ਥਾਵਾਂ ਤੋਂ ਵੀ ਬਹੁਤ ਲੜਾਈ ਝਗੜਾ ਹੁੰਦਾ ਜੀ ਬੰਦਿਆਂ ਦੇ ਅੰਦਰ। ਹਾਂਜੀ, ਨਿੱਕੀ ਨਿੱਕੀ ਥੋੜ੍ਹੀ ਥੋੜ੍ਹੀ ਥਾਂ ਤੋਂ ਬੰਦੇ ਲੜ ਪੈਂਦੇ ਜੀ। ਉਹ ਭਾਗਾਂ ਵਾਲੇ ਸੀਗੇ ਦੂਸਰੇ ਬੰਦੇ, ਉਹਨਾਂ ਆਖਿਆ ਮਹਾਰਾਜ ਅਸੀਂ ਥਾਂ ਸਾਰੀ ਛੱਡੀ, ਤੁਸੀਂ ਮਾਲਕ ਬਣ ਕੇ ਬੈਠੋ, ਅਸੀਂ ਤੁਹਾਡੇ ਨੌਕਰ ਬਣ ਕੇ ਬੈਠਾਂਗੇ। ਅਤੇ ਗੁਰਮੁਖੋ ਭਾਗ ਵੀ ਇਹੋ ਜਿਹਿਆਂ ਨੂੰ ਲੱਗਦੇ ਜੀ। ਹਾਂਜੀ, ਹਮ ਤੇ ਅਪਰ ਨਾ ਭਾਗ ਵਿਸ਼ੇਸ਼ਾ। ਮਹਾਰਾਜ ਰੋਜ਼ ਤੁਹਾਡੇ ਦਰਸ਼ਨ ਕਰਿਆ ਕਰਾਂਗੇ, ਇਹਦੇ ਤੋਂ ਵੱਡੇ ਸਾਡੇ ਭਾਗ ਹੋਰ ਕੀ ਹੋ ਸਕਦੇ ਜੀ। ਗੁਰੂ ਅਰਜਨ ਸਾਹਿਬ ਸਾਡੇ ਕੋਲ ਆਉਣ, ਆਖਣ ਅਸੀਂ ਨਗਰ ਵਸਾਉਣਾ, ਅਸੀਂ ਤੁਹਾਡੇ ਕੋਲ ਰਵਾਂਗੇ, ਤੁਹਾਡੇ ਦਰਸ਼ਨ ਕਰਿਆ ਕਰਾਂਗੇ ਰੋਜ਼। ਹਾਂਜੀ, ਸੁਣ ਕਰ ਸਤਿਗੁਰ ਭਏ ਪ੍ਰਸੰਨ, ਖੁਸ਼ੀ ਕਰੀ ਕਹਿ ਮਿਰਦੁਲ ਬਚਨ। ਤੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਡੀ ਗੱਲ ਸੁਣ ਕੇ ਬਹੁਤ ਖੁਸ਼ ਹੋਏ ਜੀ। ਉਹ ਬਜ਼ੁਰਗ ਦੱਸਣ ਦਿਆ ਮਹਾਰਾਜ ਗੁਰੂ ਅਰਜਨ ਸਾਹਿਬ ਨੂੰ, ਮਹਾਰਾਜ ਗੁਰੂ ਅਰਜਨ ਸਾਹਿਬ ਸਾਡੀ ਗੱਲ ਸੁਣ ਕੇ ਬੜੇ ਖੁਸ਼ ਹੋਏ। ਗੁਰੂ ਅਰਜਨ ਸਾਹਿਬ ਨੇ ਸਾਨੂੰ ਬੜੇ ਮਿੱਠੇ ਬੋਲਾਂ ਵਿੱਚ ਜਵਾਬ ਦਿੱਤਾ ਜੀ। ਹਾਂਜੀ, ਦੂਸਰ ਧਿਰ ਕੋ ਬੂਝਿਓ ਜਬੈ। ਪਰ ਮਹਾਰਾਜ ਉਹ ਜਿਹੜੀ ਦੂਜੀ ਧਿਰ ਬਣੀ ਸੀ ਨਾ, ਦੂਜੀ ਜਦੋਂ ਗੁਰੂ ਅਰਜਨ ਦੇਵ ਸਾਹਿਬ ਨੇ ਉਹਨਾਂ ਨੂੰ ਪੁੱਛਿਆ, ਸ਼ਰਧਾਹੀਨ ਕਹਿਤ ਭਾਤ ਬੈ। ਸੱਚੇ ਪਾਤਸ਼ਾਹ ਉਹ ਬੜਾ ਕੌੜਾ ਬੋਲੇ ਮਹਾਰਾਜ, ਉਹ ਸ਼ਰਧਾ ਤੋਂ ਹੀਣੇ ਸੀਗੇ। ਉਹਨਾਂ ਨੇ ਗੁਰੂ ਅਰਜਨ ਸਾਹਿਬ ਨੂੰ ਉੱਤਰ ਦਿੱਤਾ, ਗੁਰਮੁਖੋ ਮਾੜਾ ਬੋਲਣ ਵਾਲਿਆਂ ਦੀ ਗੱਲ ਛੱਡ ਦਿਓ, ਤੇ ਗੁਰੂ ਸਾਹਿਬਾਂ ਨੂੰ ਨਹੀਂ ਛੱਡਦੇ ਜੀ। ਮਾੜਾ ਬੋਲਣ ਵਾਲੇ ਗੱਜ ਕੇ ਆਖੋ ਵਾਹਿਗੁਰੂ, ਇਹ ਤੇ ਗੁਰੂ ਸਾਹਿਬਾਂ ਨੂੰ ਨਹੀਂ ਛੱਡਦੇ, ਤੇ ਬੰਦਾ ਇਹਨਾਂ ਅੱਗੇ ਕੀ ਚੀਜ਼ ਹੈਗਾ ਜੀ। ਮਹਾਰਾਜ ਜੋ ਗੁਰੂ ਅਰਜਨ ਦੇਵ ਸਾਹਿਬ ਨੂੰ ਇਸ ਤਰ੍ਹਾਂ ਬੋਲੇ ਜੀ। ਹਾਂਜੀ, ਹਮਰੇ ਮਾਨਵ ਅਹੈ ਕਨੇਰੇ। ਉਹ ਕਹਿਣ ਲੱਗੇ ਜੀ, ਨਾ ਜੀ ਨਾ, ਸਾਡੇ ਤੇ ਬੰਦੇ ਹੀ ਬੜੇ ਨੇ। ਹਾਂਜੀ, ਅਵਨੀ ਅਲਪ ਨਾਮੇਵੈ ਹੇਰੇ। ਸਾਨੂੰ ਤੇ ਅੱਗੇ ਜ਼ਮੀਨ ਥੋੜੀ ਪੈ ਰਹੀ ਹੈ, ਤੇ ਜਿਹੜੀ ਜ਼ਮੀਨ ਅੱਗੇ ਥੋੜੀ ਪੈ ਰਹੀ ਉਹ ਵੀ ਤੁਹਾਨੂੰ ਦੇ ਦਈਏ, ਤੇ ਸਾਡੇ ਬੰਦਿਆਂ ਦਾ ਕੀ ਬਣੇਗਾ। ਹਾਂਜੀ, ਜਾਂ ਤੇ ਦਈ ਨਾ ਜਾਏ ਹਮ ਹੋਂ ਤੇ। ਇਸ ਕਰਕੇ ਗੁਰੂ ਅਰਜਨ ਸਾਹਿਬ ਨਗਰ ਵਸਾਉਣਾ ਨਹੀਂ ਵਸਾਉਣਾ ਤੁਹਾਡੀ ਆਪਣੀ ਮਰਜ਼ੀ ਹੈਗੀ, ਪਰ ਅਸੀਂ ਜ਼ਮੀਨ ਨਹੀਂ ਦੇ ਸਕਦੇ ਸੱਚੇ ਪਾਤਸ਼ਾਹ। ਮਹਾਰਾਜ ਸਾਡੇ ਨਗਰ ਸਾਡੇ ਜੀਆ ਜੰਤ ਬੜੀ ਹੈ, ਕਿੱਥੇ ਰਹਿਣਗੇ ਸਾਡੀ ਜੀਆ ਜੰਤ। ਹਾਂਜੀ, ਇਹ ਸਾਚੀ ਕਹਿ ਗਿਰਾ ਤੁਮ ਹੋਂਤੇ। ਅਸੀਂ ਤੇ ਸੱਚ ਸੱਚ ਤੁਹਾਨੂੰ ਦੱਸ ਰਹੇ ਸੱਚੇ ਪਾਤਸ਼ਾਹ, ਕਈ ਸੱਚ ਤੇ ਵੀ ਬੜਾ ਮਾਣ ਕਰਦੇ ਜੀ ਆਪਣੇ। ਹਾਂਜੀ, ਸੁਣ ਗੁਰ ਬੋਲੇ ਸਹਿਜ ਸੁਪਾਏ। ਤੇ ਗੁਰੂ ਅਰਜਨ ਸਾਹਿਬ, ਇਹ ਕਰੀ ਸਾਰੀ ਸੰਗਤ ਆਖੋ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ। ਗੁਰਮੁਖੋ ਇੱਕ ਗੱਲ ਚੇਤਾ ਰੱਖੋ, ਅੱਗੋਂ ਕੋਈ ਮਾੜਾ ਬੋਲੇ ਤੇ ਗੁਰੂਆਂ ਦੇ ਮੁਖੋਂ, ਪਿਆਰਿਆਂ ਦੇ ਮੁਖੋਂ ਫਿਰ ਜਿਹੜਾ ਬਚਨ ਨਿਕਲ ਜੇ ਤੇ ਉਹ ਫਿਰ ਪੱਥਰ ਤੇ ਹੀ ਲਕੀਰ ਹੁੰਦਾ ਜੀ, ਫਿਰ ਨਹੀਂ ਉਹ ਮੇਟੇ ਜਾਂਦੇ ਜੀ। ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਨੇ ਅੱਗੋਂ ਉੱਤਰ ਦਿੱਤਾ ਜੀ ਦੂਜੀ ਧਿਰ ਨੂੰ, ਜਿਹੜੀ ਮਾੜੀ ਬੋਲਣ ਦੀ ਹੈ। ਹਾਂਜੀ, ਸੁਣ ਗੁਰ ਬੋਲੇ ਸਹਿਜ ਸੁਭਾਏ। ਹਾਂਜੀ, ਨਰ ਥੋਰੇ ਛਿਤ ਬਹੁ ਰਹਿ ਜਾਏ। ਉਹ ਜੋ ਕਹਿੰਦੇ ਸੀਗੇ ਸੱਚੇ ਪਾਤਸ਼ਾਹ, ਸਾਡਾ ਜੀਆ ਜੰਤ, ਸਾਡੇ ਬੰਦੇ ਬੜੇ ਨੇ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਸਾਡੀ ਤੇ ਅੱਗੇ ਜ਼ਮੀਨ ਬਹੁਤ ਥੋੜ੍ਹੀ ਹੈ। ਤੇ ਗੁਰੂ ਅਰਜਨ ਸਾਹਿਬ ਸਹਿਜ ਸੁਭਾਅ ਬੋਲੇ, ਕਹਿਣ ਲੱਗੇ ਫਿਰ ਬੰਦੇ ਥੋੜ੍ਹੇ ਰਹਿ ਜਾਣਗੇ ਤੇ ਜ਼ਮੀਨ ਵੱਡੀ ਹੋ ਜਾਏਗੀ। ਕਹਿਣ ਲੱਗੇ ਇਹਦਾ ਭਾਵ ਵੇਖੋ ਕਿੱਧਰ ਚਲੇ ਗਿਆ, ਗੱਜ ਕੇ ਆਖੋ ਵਾਹਿਗੁਰੂ। ਜਿਹੜੇ ਬੰਦਿਆਂ ਦਾ ਮਾਣ ਕਰਨ ਦੇ ਉਹ ਨਹੀਂ ਰਹਿਣੇ, ਕਹਿਣ ਲੱਗੇ ਉਹ ਇਹਦਾ ਭਾਵ ਇਹ ਹੈਗਾ ਜੀ। ਗੁਰੂ ਅਰਜਨ ਸਾਹਿਬ ਕਹਿੰਦੇ ਫਿਰ ਬੰਦੇ ਥੋੜ੍ਹੇ ਰਹਿ ਜਾਣਗੇ ਤੇ ਜ਼ਮੀਨ ਬਹੁਤੀ ਹੋ ਜਾਏਗੀ। ਉਹ ਬਹਾਨਾ ਹੀ ਲਾਉਂਦੇ ਹੈਗੇ ਜੀ, ਸੱਚ ਤੇ ਹੈਗਾ ਜੀ ਵੀ ਜ਼ਮੀਨ ਦੇਣੀ ਨਾ ਪਏ ਜੀ। ਤੇ ਮਹਾਰਾਜ ਨੇ ਬਚਨ ਕਰਤਾ ਜੀ ਫਿਰ ਜੀ ਅੱਗੋਂ। ਹਾਂਜੀ, ਜ਼ਮੀਨ ਵੀ ਬਹੁਤ ਸੀਗੀ ਖੁੱਲੀ ਤੇ ਬੰਦੇ ਵੀ ਥੋੜੇ ਹੈਗੇ ਜੀ, ਪਰ ਹੁਣ ਜਿਹੜੇ ਥੋੜੇ ਹੀ ਉਹਨਾਂ ਵਿੱਚੋਂ ਵੀ ਥੋੜੇ ਹੋਣੇ ਸ਼ੁਰੂ ਹੋ ਜਾਣੇ ਜੀ। ਹਾਂਜੀ, ਪ੍ਰਾਣੀ ਬਿਨ ਸਰਹਾਰ ਸਦਾਈ। ਹਾਂਜੀ, ਅਵਨੀ ਰਹਿ ਸਥਿਰ ਇਸ ਭਾਈ। ਕਹਿਣ ਲੱਗੇ ਗੁਰੂ ਅਰਜਨ ਸਾਹਿਬ ਨੇ ਬਚਨ ਕਰਤਾ, ਭਾਈ ਜਿਹੜੇ ਬੰਦਿਆਂ ਦੀ ਗੱਲ ਕਰਦੇ ਹੋ ਬੰਦਿਆਂ ਨੇ ਸਦਾ ਨਹੀਂ ਰਹਿਣਾ। ਕਹਿਣ ਲੱਗੇ ਜ਼ਮੀਨਾਂ ਉੱਥੇ ਰਹਿ ਜਾਣੀਆਂ, ਗੱਜ ਕੇ ਆਖੋ ਵਾਹਿਗੁਰੂ। ਅਤੇ ਗੱਲ ਸੱਚੀ ਹੈ ਜੀ, ਬੰਦੇ ਨੇ ਚਲੇ ਜਾਣਾ, ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰੀ ਏ। ਹਾਂਜੀ, ਜਿਹੜਾ ਆਇਆ ਉਹਨੇ ਜਾਣਾ ਅਤੇ ਘਰ ਬੂਹੇ ਤੇ ਉੱਥੇ ਹੀ ਰਹਿ ਜਾਂਦੇ ਜੀ ਬੰਦਿਆਂ ਦੇ।
ਕਿੱਡਾ ਚੰਗਾ ਹੁੰਦਾ ਹੱਥ ਜੋੜ ਕੇ ਕਹਿ ਦਿੰਦੇ ਸੱਚੇ ਪਾਤਸ਼ਾਹ ਲਓ ਧਰਤੀ ਦੇ ਮਾਲਕ ਤੁਸੀਂ ਬਣੋ ਅਤੇ ਸੱਚੇ ਪਾਤਸ਼ਾਹ ਅਸੀਂ ਰਵਾਂਗੇ ਇੱਥੇ ਨੌਕਰ ਬਣ ਕੇ ਤੁਹਾਡੇ ਜੀ। ਜੇ ਤੇ ਰੱਖਦੇ ਆਹ ਭਾਵਨਾ ਤੇ ਬਹੁਤ ਵੱਡਾ ਲਾਭ ਲੈਣਾ ਸੀ ਉਹਨਾਂ ਨੇ ਜੀ, ਪਰ ਅੱਗੋਂ ਗਲਤ ਜਵਾਬ ਦੇ ਬੈਠੇ ਜੀ। ਹਾਂਜੀ, ਜਿਤ ਦਿਸ਼ ਅਧਿਕ ਧਰਾ ਤਿੰਨ ਦੀਨ, ਹਾਂਜੀ ਬੰਦ ਹੈ ਬ੍ਰਿੰਦ ਮਾਨਵ ਕੋ ਚੀਨ। ਤੇ ਇਹ ਤੇ ਛੱਪੜ ਹੀ ਖੁੱਲਦਾ ਜੀ, ਹਾਂਜੀ ਇਹ ਮੇਰ ਦੇ ਕਵਾੜ ਹੀ ਖੁੱਲਦੇ। ਗੁਰੂ ਅਰਜਨ ਸਾਹਿਬ ਕਹਿੰਦੇ ਸੁਣ ਲਓ, ਜਿਹੜਾ ਸਾਨੂੰ ਜ਼ਮੀਨ ਦੇਗਾ ਉਹਨਾਂ ਦਾ ਜੀਆ ਜੰਤ ਵਧਣ ਲੱਗ ਪਏਗਾ ਕਹਿਣ ਲੱਗੇ, ਉਹਨਾਂ ਦੇ ਪਰਿਵਾਰ ਬੜੇ ਵਧਣਗੇ ਕਹਿਣ ਲੱਗੇ। ਹਾਂਜੀ, ਇਮ ਦੇ ਸਰਾਪ ਸੋ ਬਰ ਤਿਨ ਰਾਹਕ, ਹਾਂਜੀ ਨਗਰ ਬਸਾਵਨ ਕੋ ਚਿਤ ਚਾਹਕ। ਸੱਚੇ ਪਾਤਸ਼ਾਹ ਨੇ ਇਹ ਬਚਨ ਕਹਿਤਾ। ਹੁਣ ਇੱਕ ਗੱਲ ਧਿਆਨ ਨਾ ਸੁਣੋ, ਦੋ ਧਿਰਾਂ ਜੀ, ਇੱਕ ਧਿਰ ਨੇ ਹੱਥ ਜੋੜਤੇ ਤੇ ਪਰਾਂ ਹੋ ਗਈ ਜੀ, ਹਾਂਜੀ ਦੂਜੀ ਧਿਰ ਮਾਲਕ ਬਣ ਕੇ ਬੈਠ ਗਈ ਜੀ। ਤੇ ਜਿਹੜੇ ਉਸ ਸਮੇਂ ਮਾਲਕ ਬਣੇ ਉਹ ਬਾਅਦ ਚੋਂ ਲੱਭੇ ਨੀ ਜੀ, ਜਿਹੜੇ ਹੱਥ ਜੋੜ ਕੇ ਪਰਾਂ ਹੋ ਗਏ ਉਹ ਵੱਸਦੇ ਰਹੇ ਜੀ ਉੱਥੇ ਜੀ। ਗੱਜ ਕੇ ਆਖੋ ਵਾਹਿਗੁਰੂ। ਕਿੱਡਾ ਵੱਡਾ ਸਿਧਾਂਤ ਹੈ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜ਼ਮੀਨ ਸਾਨੂੰ ਦੇ ਦਿਓ, ਹਾਂਜੀ ਇੱਕ ਵਿਟਰ ਗਏ ਜੀ ਅਸੀਂ ਨਹੀਂ ਦੇਣੀ। ਇੱਕ ਨਾ ਨੇ ਕਹਿਤਾ ਲੈ ਲਓ, ਜਿਨ੍ਹਾਂ ਕਿਹਾ ਸੱਚੇ ਪਾਤਸ਼ਾਹ ਤੁਹਾਡੀ ਜ਼ਮੀਨ ਹੈ ਤੁਸੀਂ ਰੱਖੋ, ਉਹ ਤਾਂ ਸਦਾ ਹੀ ਉੱਥੇ ਥਾਂ 'ਤੇ ਵੱਸਦੇ ਰਹੇ ਜੀ। ਉਹ ਬਜ਼ੁਰਗ ਵੀ ਕਹਿ ਰਿਹਾ, ਉਹ ਕਹਿੰਦਾ ਮਹਾਰਾਜ ਮੈਂ ਖੁਦ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕੀਤੇ, ਉਦੋਂ ਗੁਰੂ ਅਰਜਨ ਦੇਵ ਸਾਹਿਬ ਨੇ ਆਹ ਬਚਨ ਕੀਤੇ ਸਾਡੇ ਨਾਲ। ਹਾਂਜੀ, ਡੇਰੇ ਕੋ ਮੁਕਾਮ ਕਰ ਰਹੇ, ਹਾਂਜੀ ਇੱਕ ਦੋਏ ਦਿਨ ਬੀਤੇ ਜਬ ਲਹੇ। ਸੱਚੇ ਪਾਤਸ਼ਾਹ ਇੱਕ ਦੋ ਦਿਨ ਬਤੀਤ ਹੋਏ, ਗੁਰੂ ਅਰਜਨ ਦੇਵ ਸਾਹਿਬ ਇਸੇ ਖੂਹ ਦੇ ਲਾਗੇ ਰਹੇ ਸੱਚੇ ਪਾਤਸ਼ਾਹ। ਹਾਂਜੀ, ਬੇਲਦਾਰ ਬੁਲਵਾਏ ਮਜੂਰ, ਫਿਰ ਕਹਿ ਅਵ ਲੋਕਿਓ ਥਲ ਰੂਰ। ਤੇ ਮਹਾਰਾਜ ਦੋ ਦਿਨਾਂ ਬਾਅਦ ਬੇਲਦਾਰ ਗੁਰੂ ਅਰਜਨ ਸਾਹਿਬ ਜੀ ਨੇ ਮੰਗਵਾਇਆ ਜੀ, ਮਜ਼ਦੂਰ ਮੰਗਵਾਏ ਗੁਰੂ ਅਰਜਨ ਸਾਹਿਬ ਨੇ। ਕਿਉਂ? ਜ਼ਮੀਨ ਦੂਜੀ ਧਿਰ ਨੇ ਤਾਂ ਦੇ ਹੀ ਦਿੱਤੀ ਸੀ ਗੁਰੂ ਸਾਹਿਬ ਨੂੰ। ਹਾਂਜੀ, ਤੇ ਸੱਚੇ ਪਾਤਸ਼ਾਹ ਨੇ ਨਗਰ ਵਸਾਉਣ ਦਾ ਕਾਰਜ ਆਰੰਭ ਕਰ ਦਿੱਤਾ ਜੀ। ਗੁਰਮੁਖੋ ਇੱਥੇ ਘਾਟਾ ਨੀਚੇ ਕਿਸੇ ਗੱਲ ਦਾ ਰਹਿੰਦਾ ਜੀ, ਗੱਜ ਕੇ ਆਖੋ ਵਾਹਿਗੁਰੂ। ਹਾਂਜੀ, ਸਗੋਂ ਜਿਹੜਾ ਦੇ ਦਿੰਦਾ ਨਾ ਜੀ ਨੀਵਾਂ ਹੋ ਕੇ ਉਹਨੂੰ ਜ਼ਿਆਦਾ ਹੀ ਪ੍ਰਾਪਤ ਹੋ ਜਾਂਦਾ ਜੀ। ਉਹ ਜਿਹੜੇ ਵਿਟਰ ਗਏ ਜੀ ਗੁਰੂ ਅਰਜਨ ਸਾਹਿਬ ਅੱਗੇ, ਬਸ ਫਿਰ ਉਹ ਖਾਲੀ ਰਹੇ ਜੀ ਸਾਰੀ ਉਮਰ। ਹਾਂਜੀ, ਭਾਈ ਬ੍ਰਿਧ ਭਗਤੂ ਤੇ ਆਦਿ, ਹਾਂਜੀ ਜੇ ਗੁਰ ਦਰਸ਼ਨ ਤੇ ਅਹਿਲਾ। ਤੇ ਉਹ ਦੱਸਣ ਦਿਆ ਸਿੱਖ ਗੁਰੂ ਹਰਿ ਰਾਏ ਸਾਹਿਬ ਨੂੰ, ਮਹਾਰਾਜ ਮੈਂ ਖੁਦ ਵੇਖਿਆ ਗੁਰੂ ਹਰਿ ਰਾਏ ਸਾਹਿਬ ਜੀ, ਮੈਂ ਇਹਨਾਂ ਅੱਖਾਂ ਦੇ ਨਾਲ ਬਾਬਾ ਬੁੱਢਾ ਜੀ ਦੇ ਦਰਸ਼ਨ ਕੀਤੇ ਨੇ। ਬਾਬਾ ਬੁੱਢਾ ਸਾਹਿਬ ਨੇ ਫਿਰ ਮਹਾਰਾਜ ਵੱਡੀ ਗਿਣਤੀ ਵਿੱਚ ਕੜਾ ਪ੍ਰਸ਼ਾਦ ਬਣਵਾਇਆ ਜੀ। ਹਾਂਜੀ, ਬ੍ਰਿੰਦ ਪ੍ਰਸ਼ਾਦ ਮਧੁਰ ਅਨਵਾਇਓ, ਸ੍ਰੀ ਨਾਨਕ ਕੋ ਪੂਰਬ ਧਿਆਇਓ। ਤੇ ਨਗਰ ਵਸਾਉਣ ਲੱਗੇ ਤੇ ਗੁਰੂ ਅਰਜਨ ਸਾਹਿਬ ਨੇ ਬਾਬਾ ਬੁੱਢਾ ਜੀ ਨੂੰ ਆਖਿਆ ਵੀ ਬਾਬਾ ਜੀ ਕਰੋ ਅਰਦਾਸ ਗੁਰੂ ਨਾਨਕ ਸਾਹਿਬ ਦਾ ਨਾਮ ਲੈ ਕੇ। ਤੇ ਮਹਾਰਾਜ ਜਦੋਂ ਇਹ ਨਗਰ ਵਸਿਆ ਨਾ, ਉਰੋਂ ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ। ਤੇ ਹੁਣ ਤੁਸੀਂ ਇੱਕ ਗੱਲ ਸੋਚੋ, ਜਿਸ ਨਗਰ ਦੇ ਵਸਣ ਤੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਹੋਏਗੀ, ਉੱਥੇ ਕਮੀ ਰਹੀ ਹੋਏਗੀ ਜੀ ਕੋਈ ਜੀ? ਤੇ ਵਸਾਉਣ ਖੁਦ ਗੁਰੂ ਸਾਹਿਬ ਆਪ ਡਏ ਹੋਣ ਜੀ। ਹਾਂਜੀ, ਕਹਿਣ ਲੱਗੇ ਮਹਾਰਾਜ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਬੇਨਤੀ ਕੀਤੀ ਉਦੋਂ ਜੀ। ਹਾਂਜੀ, ਸਰਬ ਗੁਰਨ ਕੇ ਸਿਮਰੇ ਨਾਮਾ, ਮਹਾਰਾਜ ਮੈਂ ਖੁਦ ਸੁਣਿਆ ਬਾਬਾ ਬੁੱਢਾ ਸਾਹਿਬ ਨੇ ਗੁਰੂ ਨਾਨਕ ਸਾਹਿਬ ਨੂੰ ਯਾਦ ਕੀਤਾ, ਤੁਸੀਂ ਵੀ ਕਰੋ ਹੱਥ ਜੋੜੋ ਆਖੋ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ, ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਅਮਰਦਾਸ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਮਹਾਰਾਜ ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਨੇ ਚਾਰ ਗੁਰੂਆਂ ਦਾ ਨਾਮ ਲੈ ਕੇ ਅਰਦਾਸ ਕੀਤੀ ਜੀ। ਆਖਿਆ ਗੁਰੂ ਰਾਮਦਾਸ ਜੀ ਤੁਹਾਡੀ ਕਿਰਪਾ ਨਾਲ ਗੁਰੂ ਅਰਜਨ ਸਾਹਿਬ ਨਗਰ ਵਸਾਉਣ ਲੱਗੇ, ਮਿਹਰ ਕਰਿਓ ਜੀ। ਮਹਾਰਾਜ ਮੈਂ ਖੁਦ ਅਰਦਾਸ ਸੁਣੀ ਉਸ ਸਮੇਂ। ਹਾਂਜੀ, ਕਰ ਅਰਦਾਸ ਰੀਤ ਅਭਿਰਾਮਾ, ਹਾਂਜੀ ਸਤਿਗੁਰ ਸਹਿਤ ਸੀਸ ਕੋ ਨਿਆਏ। ਤੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਨੇ ਵੀ ਸਿਰ ਝੁਕਾਇਆ ਤੇ ਸਾਰੀ ਸੰਗਤ ਨੇ ਸਿਰ ਝੁਕਾਇਆ ਜੀ ਸੱਚੇ ਪਾਤਸ਼ਾਹ। ਹਾਂਜੀ, ਸਭ ਹਿਨ ਮੈਂ ਪ੍ਰਸ਼ਾਦ ਵਰਤਾਏ, ਹਾਂਜੀ ਬੇਲਦਾਰ ਕੋ ਆਇਸ ਦਈ। ਤੇ ਸਾਰਿਆਂ ਵਿੱਚ ਪ੍ਰਸ਼ਾਦ ਵੰਡਿਆ ਗਿਆ,
फिर सच्चे पाशाह जिहड़ा बेलदार आया सीगा गुरु अर्जन साहब ने उन्हूं हुकम कीता। हां जी करहो कोट चहो दिश ढिद मई। महाराज मैं जो तुहानूं दस रहा बजुर्ग दस रहा गुरु अर्जन साहब नूं महाराज मैं जो तुहानूं दस रहा सारा अखां नाल वेख्या ते कन्नां नाल सुणिया है। सच्चे पातशाह उत्थे फिर बेलदार नूं गुरु साहब ने आग्या दित्ती भी जिन्नी साडी थां ना सारी आले दुआले दी इथे सारे पासे आले दुआले चार दीवारी कर दे पाई। हां जी सुन गुर हुकम सो कसी उभारी। महाराज गुरु साहब दा हुकम सुन के थां पदरी करन वास्ते उस बेलदार ने हथ विच कई फड़ी सीगी। हां जी खनन हेत अवनी महमारी। जदों ने कई धरती ते मारी ना गुरु अर्जन देव वाहेगुरु गुरु अर्जन साहब जी। हां जी हाल्यो तब पगिया गिर परी। ते महाराज उस बेलदार दी पग लथ गई सीगी जी। वेख्यो गल हुण सुणियो जी ओ बजुर्ग दस रहा गुरु अर्जन साहब नूं महाराज जदों ने कई थले मारी ते बेलदार दी पग लथ के डिग गई जी। हां जी सब लोकन मैं संसा करी। ते लोकां दे मन विच शंका पैदा हो गया भी है नगर नवा वसन लगा ते तो पहला ही पग लथ गई है गां आउण वाले समें विच की बनेगा। हां जी श्री अर्जन सब उर की जानी। ते गुरु अर्जन साहब ने जान लिया भी आम जेडे लोक ने ਉਹਨਾਂ ਦੇ ਅੰਦਰ ਸ਼ੰਕਾ ਪੈਦਾ ਹੋ ਗਿਆ ਵੀ ਅਜੇ ਤੇ ਪਹਿਲੀ ਕਈ ਵੱਜੀ ਹੈ ਤੇ ਪੱਗ ਲੱਥ ਗਈ ਤੇ ਆਉਣ ਵਾਲੇ ਸਮੇਂ ਚ ਕੀ ਬਣੇਗਾ। ਹਾਂਜੀ ਮੁਸਕਾਵਤ ਬੋਲੇ ਗੁਣ ਖਾਨੀ ਤੇ ਆਖੋ ਸਾਰੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਤੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨਾ ਜੀ ਮੁਸਕੁਰਾ ਕੇ ਇਹ ਬਚਨ ਕਿਹਾ ਜੀ ਫਿਰ ਸੱਚੇ ਪਾਤਸ਼ਾਹ ਨੇ। ਹਾਂਜੀ ਚੜੀ ਕਮਾਨ ਸੋ ਚੜ ਇਤ ਆਵੇ। ਮਹਾਰਾਜ ਕਹਿੰਦੇ ਭਾਈ ਨਗਰ ਤੇ ਵਸਣਾ ਹੀ ਵਸਣਾ ਸਾਡਾ ਕਹਿਣ ਲੱਗੇ ਗੁਰੂ ਦੀ ਕਿਰਪਾ ਨਾਲ ਨਗਰ ਵਸੇਗਾ ਤੇ ਵਸੇਗਾ ਵੀ ਚੜ੍ਹਦੀ ਕਲਾ ਦੇ ਨਾਲ ਕਹਿਣ ਲੱਗੇ ਤੇ ਜਿਹੜਾ ਇਸ ਨਗਰ ਤੇ ਮਾੜੀ ਅੱਖ ਲੈ ਕੇ ਆਏਗਾ ਚੜ੍ਹ ਕੇ ਆਏਗਾ ਜਿਹੜਾ ਇਸ ਨਗਰ ਤੇ। ਹਾਂਜੀ ਸੋ ਉਤਰਾ ਹੈ ਆਪਣ ਘਰ ਜਾਵੇ ਤੇ ਆਹ ਜਿਵੇਂ ਆਹ ਪੱਗ ਡਿੱਗੀ ਹੈ ਨਾ ਕਹਿਣ ਲੱਗੇ ਜਿਹੜਾ ਇੱਥੇ ਚੜ੍ਹ ਕੇ ਆਏਗਾ ਇਸ ਨਗਰ ਵੱਲ ਮਾੜੀ ਨਿਗਾਹ ਨਾਲ ਵੇਖੇਗਾ ਉਹਦੀ ਪੱਗ ਲੱਥ ਜੇਗੀ ਕਹਿਣ ਲੱਗੇ ਜੀ। ਕੱਜ ਕੇ ਆਖੋ ਵਾਹਿਗੁਰੂ ਗੱਲ ਕਿਹੜੇ ਪਾਸੇ ਪਾ ਦਿੱਤੀ ਜੀ ਗੱਲ ਤੇ ਗੁਰੂ ਜੀ ਦੇ ਬਚਨ ਦੀ ਹੈ ਜੀ ਜਿੱਦਣ ਮਰਜ਼ੀ ਗੱਲ ਘੁਮਾ ਦੇਣ ਸੱਚੇ ਪਾਤਸ਼ਾਹ ਕਿਉਂ ਖੁਦ ਪਰਮੇਸ਼ਰ ਨੇ ਮਹਾਰਾਜ ਕਹਿੰਦੇ ਜਿਹੜਾ ਮਾੜੀ ਨਿਗਾਹ ਨਾ ਵੇਖੇਗਾ ਉਹਦੀ ਪੱਗ ਉਤਰ ਜੇਗੀ ਕਹਿਣ ਲੱਗੇ। ਹਾਂਜੀ ਜੰਗ ਜੀਤਬੇ ਕੋ ਇਹ ਥਾਨ। ਮਹਾਰਾਜ ਗੁਰੂ ਅਰਜਨ ਸਾਹਿਬ ਨੇ ਸਾਨੂੰ ਪਹਿਲਾਂ ਹੀ ਸਾਰਾ ਕੁਝ ਦੱਸ ਦਿੱਤਾ ਸੀ ਗੁਰੂ ਅਰਜਨ ਸਾਹਿਬ ਜੀ ਜੋ ਗੁਰੂ ਹਰਗੋਬਿੰਦ ਸਾਹਿਬ ਨੇ ਇਸ ਥਾਂ ਤੇ ਆ ਕੇ ਕੀਤਾ ਗੁਰੂ ਅਰਜਨ ਸਾਹਿਬ ਸਾਨੂੰ ਪਹਿਲਾਂ ਹੀ ਸਾਰਾ ਕੁਝ ਦੱਸ ਗਏ ਸੀ। ਗੁਰੂ ਅਰਜਨ ਸਾਹਿਬ ਨੇ ਆਖਿਆ ਸੀ ਭਾਈ ਇਹ ਨਗਰ ਅਸੀਂ ਜੰਗ ਕਰਨ ਨੂੰ ਬਣਾ ਰਹੇ ਹਾਂ ਕਹਿਣ ਲੱਗੇ ਇੱਥੇ ਜੰਗ ਜਿੱਤਣੀ ਅਸੀਂ ਬੜੀ ਵੱਡੀ ਕਹਿਣ ਲੱਗੇ। ਹਾਂਜੀ ਮਰੇ ਤੁਰਕ ਹੋਏ ਬੇਈਮਾਨ। ਜਿਹੜੇ ਬੇਈਮਾਨ ਤੁਰਕ ਹੋਣਗੇ ਨਾ ਬੜੀ ਵੱਡੀ ਗਿਣਤੀ ਵਿੱਚ ਇਸ ਨਗਰ ਵਿੱਚ ਆ ਕੇ ਮਰਨਗੇ ਕਹਿਣ ਲੱਗੇ ਪਹਿਲਾਂ ਹੀ ਸਾਰਾ ਕੁਝ ਕਰਤਾਰਪੁਰ ਸਾਹਿਬ ਬਾਰੇ ਦੱਸਤਾ ਗੁਰੂ ਜੀ ਨੇ। ਹਾਂਜੀ ਗੁਰ ਘਰ ਕੀ ਅਬ ਚਲ ਹੈ ਨੀਵ। ਹਾਂਜੀ ਜਾਏ ਨਾ ਕਬ ਹੂੰ ਰਹੇ ਸਦੀ। ਬਸ ਇੰਨੀ ਕੁ ਗੱਲ ਬੰਦਾ ਚੇਤਾ ਰੱਖੇ ਇੱਕ ਵਾਰੀ ਹੱਥ ਜੋੜੋ ਤੇ ਗੱਜ ਕੇ ਆਖੋ ਵਾਹਿਗੁਰੂ ਫਿਰ ਆਖੋ ਜੀ ਵਾਹਿਗੁਰੂ। ਗੁਰੂ ਅਰਜਨ ਸਾਹਿਬ ਨੇ ਬਚਨ ਕੀਤਾ ਤੇ ਉਹ ਬਜ਼ੁਰਗ ਗੁਰੂ ਅਰਜਨ ਸਾਹਿਬ ਨੂੰ ਦੱਸ ਰਿਹਾ ਮਹਾਰਾਜ ਮੈਂ ਆਪਣੇ ਕੰਨਾਂ ਨਾਲ ਸੁਣਿਆ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ ਸੀ ਗੁਰੂ ਘਰ ਦੀ ਨੀਂਹ ਜਿਹੜੀ ਉਹ ਅਬ ਚਲੈ ਗਈ ਹੈ ਕਹਿਣ ਲੱਗੇ ਇਹ ਕਿਸੇ ਦੇ ਹਲਾਇਆ ਹਿੱਲ ਨਹੀਂ ਸਕਦੀ ਜੀ। ਹਾਂਜੀ ਇਮ ਕਹਿ ਸਭ ਕੋ ਭਰਮ ਨਿਰਵਾਰਾ। ਇਹ ਕਹਿ ਕੇ ਸੱਚੇ ਪਾਤਸ਼ਾਹ ਨੇ ਸਾਰਿਆਂ ਦਾ ਭਰਮ ਦੂਰ ਕਰ ਦਿੱਤਾ ਸੀਗਾ। ਹਾਂਜੀ ਲੱਗੇ ਮਜ਼ਦੂਰ ਕਰਨ ਕਰ ਗਾਰਾ। ਉਹ ਜਿੰਨੇ ਮਜ਼ਦੂਰ ਸਨ ਸਾਰਿਆਂ ਨੇ ਆਸੇ ਪਾਸੇ ਫਿਰ ਵੱਡੀ ਇੱਕ ਚਾਰ ਦੀਵਾਰੀ ਬਣਾਈ ਉਸੇ ਚਾਰ ਦੀਵਾਰੀ ਦੇ ਅੰਦਰ ਗੁਰੂ ਸਾਹਿਬ ਨੇ ਪੈਰ ਨਹੀਂ ਪੈਣ ਦਿੱਤਾ ਦੁਸ਼ਟਾਂ ਦਾ ਜੀ ਗੁਰੂ ਹਰਗੋਬਿੰਦ ਸਾਹਿਬ ਨੇ। ਹਾਂਜੀ ਪੁਰੀ ਕੋਟ ਰਚ ਮ੍ਰਿਤਕਾ ਸੰਗ। ਹਾਂਜੀ ਚਾਹੋਂ ਦਿਸ਼ ਮੈਂ ਭਾ ਉਚਰ ਉਤੰਗ। ਹਾਂਜੀ ਬਾਹਰ ਹੁਕਮ ਘਰ ਚਿੰਬੇ ਕਰਿਓ। ਫਿਰ ਗੁਰੂ ਸਾਹਿਬ ਨੇ ਗੁਰੂ ਸਾਹਿਬ ਆਪਣੇ ਘਰ ਬਣਵਾਏ ਜੀ। ਹਾਂਜੀ ਸੁੰਦਰ ਨਾਮ ਗੁਰੂ ਤਬ ਧਰਿਓ। ਤੇ ਮਹਾਰਾਜ ਜਦੋਂ ਆਪਣੇ ਘਰ ਗੁਰੂ ਸਾਹਿਬ ਦੇ ਬਣ ਗਏ ਸਿੱਖਾਂ ਦੇ ਘਰ ਬਣੇ ਚਾਰ ਦੀਵਾਰੀ ਬਣ ਗਈ ਤੇ ਜਿੰਨਾ ਜ਼ਮੀਨ ਦਿੱਤੀ ਸੀ ਹੋਰ ਸਿੱਖ ਉਹ ਸਾਰੇ ਹੱਥ ਜੋੜ ਕੇ ਕਹਿਣ ਲੱਗੇ ਸੱਚੇ ਪਾਤਸ਼ਾਹ
गुरु अमरदास साहब ने गोइंदवाल साहब बसाया, गुरु रामदास जी ने रामदासपुर बसाया। हाँ जी सच्चे पातशाह ये नगर आप जी ने बसाया, तेरा नाम की रखना जी? महाराज कृपा करो तो इस नगर का नाम भी दसो जेड़ा हुण आप जी ने बसाया। तो वह बजुर्ग दसन दिया, कहन लगा महाराज जदों असी गुरु अर्जन देव साहब के मुखों नाम सुनिया ही निहाल हो गए सच्चे पातशाह। गुरु अर्जन साहब कुछ समा शांत रहे, तो कुछ समा शांत रहने तो बाद गुरु साहब ने फिर नाम दसिया इस शहर का सानू। हां जी श्री करतारपुरा सब बीच। महाराज गुरु अर्जन देव साहब सच्चे पातशाह ने आख्या भाई इस नगर का नाम श्री करतारपुर साहब होएगा। कहन लगेगा अज के आखो वाहे गुरु करतारपुर साहब अही कहने जी करतारपुर साहब। हां जी बिदत होए कह उच और रीर। अमीरां गरीबां देशां विदेशां दे विच ये करतारपुर नगर प्रसिद्ध हो जाएगा। कहन लगे हां जी श्री अर्जन पुन लोक बुलाए। हां जी मान दान दे कने बसाए। ते सच्चे पातशाह गरीब नवाज गुरु अर्जन देव साहब सच्चे पातशाह ने फिर बहुत लोग इत्थे बुलाए जी, ते लोकां नू बुला के बड़ा माण तान कीता, इत्थे कारोबार वड्डा कराया सच्चे पातशाह। ते उस बजुर्ग ने गुरु साहब नू दस्या महाराज गुरु अर्जन साहब दे बोल सच हुंदे अहीं अपनियां अखां नाल वेखे ने। जदों फौज आई चढ़ के गुरु हरगोबिंद साहब दे वेले लख फौज आई सच्चे पातशाह, ते रातों रात गुरु हरगोबिंद साहब ने इत्थे फौज मारी सी, किसे एक भी तुरक नूं नगर दे अंदर पैर नहीं पाउण दित्ता सच्चे पातशाह। महाराज साडी रखिया कीती गुरु हरगोबिंद साहब ने आ के इत्थे, ते सच्चे पातशाह इन्नी सानू प्रसन्नता हुई जदों गुरु हरगोबिंद साहब इत्थे आए, उन्नी प्रसन्नता हुण होई है जदों सच्चे पातशाह तुसी साडी इस नगरी विच आए हो। हुण फिर इहदे तो अगे जिहड़ा प्रसंग होएगा वो आपां अगले दिन सरवण करांगे कल नूं जी। हाँ जी गुरमुखो गुरु जी के बचन अटल ने, वेख लो महाराज पहला ही सारियां गल्लां दस गए उन्हां नूं जी, ते ओह बजुर्ग किड्डे चा नाल गुरु साहब नूं सारियां गल्लां दस रहा जी। महाराज गुरु साहब ने सानू आ भी आख्या, गुरु जी ने आ भी आख्या, ते महाराज जिन्हां ते दित्ती सी जमीन वो ते अज तक इत्थे वस रहे ने, ते महाराज जिन्हां ने अपनी जमीन का कर लिया माण जेड़े कहिंदे ही ना ना अहीं नहीं देनी सच्चे पातशाह करदियां करदियां वो खत्म हो गए ने महाराज। महाराज ने जो कहा ही भी हुण जमीन बहुती रह जाएगी ते फिर मनुख थोड़े हो जाणगे तुहाडे, महाराज अज बहुत घट लभदे ने। महाराज ये गुरु अर्जन साहब का बोल अहीं सच हुंदा वेख्या सच्चे पातशाह। सच्चे पातशाह मेहर करन कृपा करन, इहदे तो अगली कथा आपां कल नूं सरवण करांगे। हुण कुछ समा वाहिगुरु नाम जपो, समाप्ति का समा हो रहा, ऐ सावधान होवो ते सुरत शब्द विच जोड़ो, सब संगत नेत्र बंद करके आखो सतना वाहे गुरु सत नाम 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 वाहे गुरु वाहे गुरु वाहे गुरु वाहे गुरु वाहे गुरु वाहे गुरु
ਵਾਹਿਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਗੁਰੂ ਅਰਜਨ ਸਾਹਿਬ ਦੱਸ ਨੂੰ ਦੱਸ ਰਿਹਾ ਜੀ ਮਹਾਰਾਜ ਜਦੋਂ ਸ਼ਹਿਰ ਵਸਾਇਆ ਨਾ ਤੇ ਗੁਰੂ ਅਰਜਨ ਦੇਵ ਸਾਹਿਬ ਨੇ ਦੀਵਾਰ ਬਣਾ ਕੇ ਇੱਕ ਬੰਨੇ ਗੁਰੂ ਕੇ ਘਰ ਬਣਨ ਲੱਗ ਪਏ ਤੇ ਇੱਕ ਬੰਨੇ ਗੁਰੂ ਅਰਜਨ ਦੇਵ ਸਾਹਿਬ ਨੇ ਸਤਸੰਗ ਘਰ ਬਣਵਾਇਆ ਸੱਚੇ ਪਾਤਸ਼ਾਹ ਜਿੱਥੇ ਸਾਰੇ ਅਸੀਂ ਨਗਰ ਦੇ ਲੋਕ ਇਕੱਠੇ ਹੋ ਕੇ ਸਵੇਰੇ ਸ਼ਾਮ ਦੀਵਾਨ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹੁੰਦੇ ਹਾਂ ਸੱਚੇ ਪਾਤਸ਼ਾਹ ਹਾਂਜੀ ਇਹ ਮਰਜ਼ਾਦਾ ਪੁਰਾਤਨ ਹੀ ਹੈਗੀ ਜੀ ਹਰ ਇੱਕ ਨਗਰ ਵਿੱਚ ਇਹੋ ਜਿਹਾ ਸਤਸੰਗ ਵਾਲਾ ਸਥਾਨ ਜ਼ਰੂਰ ਹੋਣਾ ਚਾਹੀਦਾ ਜੀ ਹਾਂਜੀ ਰੂਹ ਦਾ ਆਨੰਦ ਖੇੜਾ ਜਿਹੜਾ ਉਹ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਬੈਠ ਬਣਨਾ ਜੀ ਵੇਖੋ ਨਾ ਜੀ ਸਾਡੇ ਘਰ ਕਿੱਥੇ ਕਿੱਥੇ ਨੇ ਜੀ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੇ ਨਾਲ ਅਸੀਂ ਸਾਰੇ ਫਿਰ ਇਕੱਠੇ ਹੋ ਕੇ ਬਹਿ ਜਾਂਦੇ ਹਾਂ ਜੀ ਹਾਂਜੀ ਉਹ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਵਾਹਿਗੁਰੂ ਗੁਰੂ ਅਰਜਨ ਸਾਹਿਬ ਜੀ ਗੁਰੂ ਅਰਜਨ ਸਾਹਿਬ ਨੇ ਨਾਮ ਜਪਣ ਵਾਸਤੇ ਸਤਸੰਗ ਘਰ ਬਣਵਾਇਆ ਇੱਥੇ ਜੀ ਗੁਰੂ ਘਰ ਨਾਮ ਜਪਣ ਨੂੰ ਹੁੰਦੇ ਨੇ ਜੀ ਹਾਂਜੀ ਕਥਾ ਕੀਰਤਨ ਗੁਰਬਾਣੀ ਪਾਠ ਲਈ ਹੁੰਦੇ ਨੇ ਜੀ ਸੱਚੇ ਪਾਤਸ਼ਾਹ ਇਹ ਮਹਾਰਾਜ ਨੇ ਸਾਡੇ 'ਤੇ ਵੱਡਾ ਪਰਉਪਕਾਰ ਕੀਤਾ ਇਸ ਨਗਰ ਨੂੰ ਪਵਿੱਤਰ ਕੀਤਾ ਮਹਾਰਾਜ ਸਾਡੇ ਬੜੇ ਵੱਡੇ ਭਾਗ ਗੁਰੂ ਅਰਜਨ ਸਾਹਿਬ ਇੱਥੇ ਫਿਰ ਰਹੇ ਨਾਲੇ ਅਸੀਂ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕਰਦੇ ਰਹੇ ਰੋਜ਼ ਨਾਲੇ ਗੁਰੂ ਸਾਹਿਬ ਦੇ ਬਚਨ ਸੁਣਦੇ ਰਹੇ ਅਤੇ ਨਾਲੇ ਨਾਮ ਜਪਦੇ ਰਹੇ ਸੱਚੇ ਪਾਤਸ਼ਾਹ ਹਾਂਜੀ ਫਿਰ ਸਾਰੇ ਸੁਰਤੀਆਂ ਜੋੜੋ ਜਿਸ ਕੰਮ ਨੂੰ ਗੁਰੂ ਘਰ ਬਣੇ ਉਹ ਨਾਮ ਜਪਣ ਲਈ ਬਣੇ ਨੇ ਜੀ ਆਖੋ ਪ੍ਰੇਮ ਨਾਲ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ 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 ਪਾਤਸ਼ਾਹ ਕਿਰਪਾ ਕਰਨ ਦਇਆ ਕਰਨ ਮਿਹਰ ਕਰਨ ਗੁਰੂ ਸਾਹਿਬ ਤਰਸ ਕਰਨ ਕਰਤਾਰਪੁਰ ਸਾਹਿਬ ਗੁਰੂ ਅਰਜਨ ਸਾਹਿਬ ਪਹੁੰਚੇ ਨੇ ਅਤੇ ਉੱਥੋਂ ਦਾ ਇਤਿਹਾਸ ਸਿੱਖਾਂ ਦੇ ਕੋਲੋਂ ਸੁਣ ਰਹੇ ਨੇ ਭਾਵੇਂ ਆਪ ਪਤਾ ਹੈਗਾ ਸਾਰਾ ਕੁਝ ਜੀ ਫਿਰ ਵੀ ਸੁਣ ਰਹੇ ਨੇ ਜੀ ਇਹਦੇ ਤੋਂ ਅਗਲੇ ਕਥਾ ਫਿਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਅੱਜ ਗੁਰੂ ਜੀ ਦੀ ਕਿਰਪਾ ਦੇ ਨਾਲ ਦਇਆ ਦੇ ਨਾਲ ਸਤਿਕਾਰਯੋਗ ਭਾਈ ਸਾਹਿਬ ਜੀ ਜਥੇਦਾਰ ਜੀ ਜਿਨ੍ਹਾਂ ਨੂੰ ਮਹਾਂਪੁਰਖਾਂ ਜਥੇਦਾਰ ਬਣਾਇਆ ਜੀ ਹਾਂਜੀ ਭਾਈ ਗੁਰਨਾਮ ਸਿੰਘ ਜੀ ਉਹ ਵਿਦੇਸ਼ ਤੋਂ ਆਏ ਨੇ ਜੀ ਆਇਆਂ ਨੂੰ ਆਏ ਸਿੱਧਾ ਹੀ ਗੁਰੂ ਘਰ ਨੇ ਜੀ ਘਰ ਗਏ ਨੇ ਇਸ਼ਨਾਨ ਪਾਣ ਕੀਤਾ ਅਤੇ ਸਿੱਧਾ ਗੁਰੂ ਘਰ ਆਏ ਇਹਨਾਂ ਦਾ ਸੁਭਾਅ ਜੀ ਇੱਕ ਜੀ ਉਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਹਾਂਜੀ ਕਿ ਜੀ ਜਦੋਂ ਵੀ ਵਿਦੇਸ਼ੋਂ ਆਉਣਾ ਨਾ ਜੀ ਅਤੇ ਪਰਿਵਾਰ ਨੂੰ ਬਾਅਦ 'ਚੋਂ ਮਿਲਣਾ ਜੀ ਇਸ਼ਨਾਨ ਕਰਕੇ ਜਾਂ ਦਰਬਾਰ ਸਾਹਿਬ ਜਾਣਾ ਅਤੇ ਜਾਂ ਸਿੱਧਾ ਗੁਰੂ ਘਰ ਆਉਣਾ ਜੀ ਸੰਗਤ ਆਉਣੀ ਜੀ ਕਿਉਂ ਜਾਣ ਲੱਗਿਆਂ ਵੀ ਅਰਦਾਸ ਬੇਨਤੀ ਕਰਨੀ ਚਾਹੀਦੀ ਸ਼ੁਕਰ ਕਰਨਾ ਚਾਹੀਦਾ ਅਤੇ ਆਉਂਦਿਆਂ ਫਿਰ ਕਰਨੀ ਚਾਹੀਦੀ ਹੈ ਜੀ ਸ਼ੁਕਰ ਕਰਨਾ ਚਾਹੀਦਾ ਜੀ ਹਾਂਜੀ ਰੱਬ ਦੇ ਪਿਆਰ ਵਾਲਿਆਂ ਦੇ ਫਿਰ ਜੀਵਨ 'ਚੋਂ ਇਹੋ ਜਿਹੀਆਂ ਗੱਲਾਂ ਲੱਭਦੀਆਂ ਜੀ
हाँ जी गुरु साहब तो बगैर अही कि जोगे नहीं है गुरमुखो। हाँ जी दसो गुरु साहब तो बगैर है जी अही कि जोगे जी। गुरु साहब तो बगैर अही कि जोगे नहीं है। गुरु साहब की कृपा तो बगैर अही कि जोगे नहीं है जी। इस करके अरदास बेनती तरला मिन्त सदा ही गुरु जी के चरणा च करते रहना चाहिए। जान लग्या भी अरदासा करो है आन लग्या भी अरदासा करो जी। हाँ जी फिर की है जह जाइए तह सुले। हाँ जी जदों बंदा अरदास बेनती करके तुरे फिर जिथे जावे गुरु की कृपा वरत दी जी। सच्चे पातशाह कृपा करन दया करन जी आया नू ते हुण कुछ दिन ते करन घर दे काम कार फिर लगातार संगत विच हाजरी भर के नाल पोथी साहब भी संगत नू सरवण करवाउण। हाँ जी ते समाप्ति ते फिर नाम भी जपाया करन गुरु साहब मेहर करन सब संगत नू जी आया नू। श्री गुरु रामदास साहब जी का अवतार गुरपुरब असी 23 तरीक नू प्रेम नाल मनावांगे। सब संगतां ने पहुंचना है दर्शन करने ने नाले गुरु जी का जीवन सुनियो गुरु जी की कथा सुनियो। सच्चे पातशाह सब ते मेहर करन बाहर विदेशों में भी फिर संगत ये कथा सुनेगी। सच्चे पातशाह मेहर करन भुलना चुकां दी खिमा फिर सारी संगत दोवें हाथ जोड़ो ते आखो धन गुरु ग्रंथ साहिब जी महाराज। श्री गुरु ग्रंथ साहिब श्री गुरु ग्रंथ साहिब साडे आसरे ने साडे रब ने साडा सारा कुछ ने। इन्हां तों बगैर असीं कुछ भी नहीं कर सकते जी। भुलां चुकां दी खिमा दोवें हाथ जोड़ो गज के फतेह बुलाओ जी। वाहेगुरु जी का खालसा वाहेगुरु जी की फतेह। ते कल शुक्र